ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸੁਪਾਗੜੀ ਗੋਦ ਵਿੱਚ ਬੜੇ ਹੀ ਪ੍ਰੇਮ ਦੇ ਨਾਲ ਸ਼ਾਮ ਦੇ ਦੀਵਾਨਾਂ ਵਿੱਚ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀਓ, ਭਾਗਾਂ ਭਰਿਆ ਅਵਸਰ ਪ੍ਰਾਪਤ ਹੋਇਆ। ਆਓ ਗੁਰੂ ਚਰਨਾਂ ਦੇ ਵਿੱਚ ਇਸ ਸਮੇਂ ਨੂੰ ਸਫਲਾ ਬਣਾਈਏ। ਇਤਿਹਾਸ ਦੇ ਪਾਵਨ ਪ੍ਰਸੰਗਾਂ ਦੇ ਵਿੱਚੋਂ ਆਪ ਜੀ ਨੇ ਸਰਵਣ ਕੀਤਾ ਸੀ, ਮਲਸੀਹਾਂ ਨਗਰ ਦੇ ਰਹਿਣ ਵਾਲੇ ਭਾਈ ਭਗੀਰਥ ਜੀ ਜੋ ਕਾਲੀ ਅਤੇ ਦੁਰਗਾ ਦੇ ਉਪਾਸ਼ਕ ਨੇ, ਜਿਨ੍ਹਾਂ ਨੇ ਰਿਧੀਆਂ ਸਿੱਧੀਆਂ ਨੂੰ ਵਸ ਵਿੱਚ ਕੀਤਾ, ਅੱਠੇ ਪੈਰ ਦੇਵੀ ਦੀ ਉਪਾਸ਼ਨਾ ਦੇ ਵਿੱਚ ਚੰਡੀ ਨੂੰ ਆਰਾਧਦੇ ਰਹੇ ਨੇ। ਕਈ ਸਾਲਾਂ ਬਾਅਦ ਹਰ ਰੋਜ਼ ਦੀ ਤਰ੍ਹਾਂ ਮੰਦਰ ਵਿੱਚ ਅੱਜ ਵੀ ਚੌਂਕੜਾ ਲਾ ਕੇ ਰਾਤ ਨੂੰ ਬੈਠੇ ਨੇ। ਸਹਿਜ ਸੁਭਾਅ ਸੁਪਨੇ ਦੇ ਵਿੱਚ ਦੇਵੀ ਪਹੁੰਚੀ ਹੈ, ਆਖਣ ਲੱਗੀ ਭਗਤਾ ਮੰਗ ਲੈ ਕੁਝ। ਹੁਣ ਭਾਈ ਭਗੀਰਥ ਹਰ ਵਾਰ ਇੱਕੋ ਹੀ ਚੀਜ਼ ਮੰਗਦਾ ਸੀ, ਮੁਕਤ ਕਰ ਦਿਓ, ਮੁਕਤੀ ਦੇ ਦਿਓ। ਹੱਸ ਕੇ ਅਲੋਪ ਹੋ ਜਾਂਦੀ ਸੀ। ਅੱਜ ਜਦੋਂ ਫੇਰ ਉਹਨੇ ਮੁਕਤੀ ਦਾ ਗੀਤ ਗਾਇਆ, ਉਹ ਚੰਡੀ ਦੁਰਗਾ ਕਾਲੀ ਹੱਸ ਕੇ ਆਖਣ ਲੱਗੀ, ਮੁਕਤ ਤੇ ਤੈਨੂੰ ਮੈਂ ਕਰ ਨਹੀਂ ਸਕਦੀ, ਪਰ ਮੁਕਤੀ ਦੇ ਤਾਤੇ ਦਾ ਘਰ ਦੱਸ ਸਕਦੀ। ਤੇਰੀ ਤਪੱਸਿਆ, ਤੇਰੀ ਆਰਾਧਨਾ ਤੋਂ ਇੰਨੀ ਪ੍ਰਸੰਨ ਹਾਂ, ਜਿਹਦੇ ਘਰ ਤੋਂ ਮੈਂ ਮੰਗ ਕੇ ਲੈ ਕੇ ਆਉਣੀ ਆ ਰਹਿਮਤਾਂ, ਤੈਨੂੰ ਉਸੇ ਦੇ ਘਰ ਭੇਜ ਦੇਣੀ। ਭਾਈ ਭਗੀਰਥ ਸੁਪਨੇ ਵਿੱਚ ਬੜੇ ਭਾਵੁਕ ਹੋਏ। ਉਸ ਦੇਵੀ ਨੇ, ਸ਼ੇਰ ਦੀ ਸਵਾਰੀ ਕਰਨ ਵਾਲੀ ਨੇ, ਦੋਨੋਂ ਹੱਥ ਜੋੜ ਕੇ ਆਖਿਆ, ਭਗੀਰਥਾ, ਇੱਥੋਂ ਥੋੜ੍ਹੀ ਦੂਰੀ 'ਤੇ ਇੱਕ ਨਗਰ ਪੈਂਦਾ ਸੁਲਤਾਨਪੁਰ ਲੋਧੀ। ਰੱਬ ਪਰਮੇਸ਼ਵਰ ਪਰਮਾਤਮਾ ਆਪ ਨਾਨਕ ਰੂਪ ਵਿੱਚ ਉਸ ਧਰਤੀ ਤੇ ਬੈਠਾ ਹੈ, ਪਰ ਉਹਦੀ ਕੋਈ ਪਹਿਚਾਣ ਨਹੀਂ ਹੈ। ਜੇ ਸੱਚਮੁੱਚ ਪਰਮਾਤਮਾ ਦੀ ਪ੍ਰਾਪਤੀ ਤੇ ਮੁਕਤੀ ਚਾਹੁੰਦਾ ਹੈ, ਜਾਂ ਮੋਦੀਖਾਨੇ ਚਲਿਆ ਜਾ, ਇੱਕ ਹੱਟ ਤੇ ਬੈਠ ਕੇ ਸੌਦਾ ਵੇਚਦਾ ਹੈ ਉਹ ਪਰਮਾਤਮਾ, ਜਿਹਨੂੰ ਛੇਤੀ ਕੋਈ ਪਛਾਣ ਨਹੀਂ ਸਕਦਾ। ਤੇਰਾ ਨਾਮ ਲੈ ਕੇ ਬੁਲਾਉਂਗੇ, ਜੋ ਮਰਜ਼ੀ ਮੰਗ ਲਈ ਉਹਨਾਂ ਤੋਂ, ਉਹ ਆਪ ਨਿਰਾਕਾਰ ਆਦਿ ਸ਼ਕਤੀ ਪਰਮੇਸ਼ਵਰ ਹਨ। ਜਦੋਂ ਭਾਈ ਭਗੀਰਥ ਨੇ ਸੁਣਿਆ, ਸੁਣ ਕੇ ਬੜਾ ਖੁਸ਼ ਹੋਇਆ, ਚਾਹ ਦੇ ਵਿੱਚ ਅੱਗ ਖੁੱਲ ਗਈ, ਦੇਵੀ ਅਲੋਪ ਹੋ ਗਈ, ਮਨ ਚ ਵਰਾਗ ਬੜਾ। ਇੱਥੋਂ ਤੱਕ ਆਪ ਜੀ ਨੇ ਪਵਿੱਤਰ ਪਾਵਨ ਕਥਾ ਦਾ ਆਨੰਦ ਮਾਣਿਆ। ਆਓ ਕੁਝ ਸਮਾਂ ਬਿਰਧੀਆਂ ਨੂੰ ਏਕਾਗਰ ਚਿੱਤ ਬਣਾਈਏ। ਬਖਸ਼ੋ ਆਸੀਸ ਗੱਜ ਵੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸ੍ਰੀ ਕਰਤਾਰ ਰੂਪ ਅਵਤਾਰ ਕਲ ਨਰ ਤਾਰਨ
सपने दे विच अपने प्यारे भगत भगीरथ नूं दुर्गा बड़े अदब नाल आखदी है, वेखी किते शंका ना कर बैठी, देखी किते भगीरथा मन विच भरम ना करी उस रब दी करनी नूं वेख के, देखण विच ओह परमात्मा परमात्मा नहीं लगदा, मनुखा शरीर विच ने सुभाए मान अपने आप विच रहिंदे ने, कोई उहनां नूं पहचानदा नहीं, पर मैं दसदी हां इस धरती ते कलयुग दे समें विच ओह आप निरंकार दे अवतार ने, मत भुलेखा समझी कोई 24 अवतारां दे विच ओह अवतार होणगे परमेश्वर दे, उहनां दे दर ते चलिया जा, मुक्ति छड तेरियां 21 कुलां दी तार दे, बड़े गहरे ने डूंघे ने ज्ञान दे सागर ने निराकार परमेश्वर जी अपना आप छुपाउंदे ने, तर शरदा दरसो दुख दारू जग जीवन को लेवो लाहो, जब मेरे वल्लों भी जाके सजदा करी नमस्कार करी मथा टेकी पर जाई शरदा रख दे किते उहनां दी करनी वेख मोदी खाना वेख लोकां दीआं सुण के ना भरम च पै जी, जद भी रब दे राह नूं चलीए ना ते रब दी माया बंदे नूं भरमाउंदी आ, बड़े लोक मिलणगे आखणगे तूं वेला उथे की है ना जाया कर इहदा ना करे आ जा इधर चलदी, ओह भी माया परमात्मा दी, तां जो मनुख चाह के भी उस पासे ना जा सके। भाई भगीरथ नूं स्पष्ट कह दिता वेखी किते भरम च ना रह जी भी मैं बहुत वड्डा भगत हाँ ते इह सादगी चाहीदे आ, क्योंकि भाई भगीरथ जी कोई आम नहीं, तुसी सुनिया उन्हां दे बारे ओह की चीज ने, जती सती ने तपस्वी ने ते एडे पक्के भगत ने, कई कई दिन कई कई महीने भुखे प्यासे वरत रखदे ने, ते देवी नूं आप आउणा पैंदा सी, एडी पक्की आराधना सी, ते अज उस भाई भगीरथ नूं उसे देवी ने कहा निश्चा नाल उड़ा लई तैनू भरमाउण की कोशिश वो रब कर सकते ने, वेखी कदे डोल ना जावी इते मातर में खुले बिलोचना लख सुपने को कर बहु सोचना, मंदिर विच बैठे बैठे दियां अखां भर आईयां, मन बड़ा वरागी है बड़ा उदास है, सोचदा है मना मेरिया तैनू क्यों नहीं पता लग्या परमात्मा परमेश्वर तेरे बिलकुल नेड़े है, उते दूर नहीं सी, चल फिर भी उस देवी का धन्नवाद, उते फिर रब वर्गी होई ना जिन रब नाल जोड़दा जरिया बनी है ना, बाणी उहनां दे परथाए आखदी है कोई जन हर सिओ दीवे जोर, चरन बको बको सुभ रसना, चरन गहो बको सुभ रसना तीजै प्राण अकोर, अकोर नाम हुंदा भेटा दा, कहिंदे प्राणा दी जिंदगी जान दी भेटा दे रिहा तेरे चरन धोवां नमस्कार करा, तू रब तो घट नहीं जिन्हें मैनू रब का राह विखाया, मंदिर च नमस्कार की थी। भाई भगीरथ उठे है मन च खुशी बहुत है, दुनिया की उदासी है रब नू मिलन की तांग है, एक खुशी है एक चाहत है, कहिंदे उस चाहत विच घर नू चले है जमाने च कुछ भी चंगा नहीं लगता, वो सोच ही नहीं रहा किसी बारे, सुभाविक गल है जब सानू किसी नूं मिलण दा चा होवे ना, ना दिन दा पता लगे ना घड़ियां दा पता लगे ते ना पता समें दा लगे, जो कोई जान तो वध प्यारा नेड़े आवे। गुरु नानक साहिब सच्चे पातशाह सृष्टि दे मालिक परमात्मा ने कहिंदे जिस रब दी राह दी गल उस देवी ने दस दित्ती ना, हुण ओह चाहुंदा मैं कल्ले ही जावां नाल ना लैके जावां, क्योंकि आप जी ने कल भी सरवण कीता है बाणी ने बड़ी गल समझाई, क्यों कई कई अर्थ धुर की बाणी दे हुंदे, कबीर साधु को मिल लै जाइए साथ ना लीजे कोई पाछे पाओ ना दीजिए अगे होई सो होए पिछे पैर भी रखना, अगे जो हुंदा वेखी जो सिर कटिया जांदा है कट जांदे, जिंदगी जांदी है चली जावे पर जद भी साधु रब प्यारे नूं मिल जाणा है किसे नूं नाल लैके नहीं जाणा, इकल्लियां जाणा है। हुण भगत भगीरथ है, भगीरथ दे चेले बहुत ने,
जी वो चाहता ना अपनी मंडली लैके गुरु साहब को जाता पर वो नहीं वो सोचता है पहला मैं ते मिला जो तो मैं मिलेगा मैं सबन मिला दे जाता भाई भगीरथ इन्ना उदास होया मन करके भी इस दुनिया में हम कुछ भी सच नहीं है एक रब के नाम तो बगैर जमाने में कुछ दिसदा नहीं और होत पयोर दे निज कुटुंब ते अगा आके करे इशनान कीता सोने सुचे वस्त्र पाए परिवार नु हमेशा लई छड़ दिता अज दस्या नहीं किसी ने मैं कित्थे चले जिओ दस के जाऊ दसो कौन जान लऊगा भाई भगीरथ पिंड मलसियां दे चौधरी ने अज दे सरपंच ते उन्हां समयां दे चौधरी घर बार किन्ना वड्डा है ਪਿੰਡੋਂ ਬਾਹਰ ਬਹੁਤ ਵੱਡਾ ਡੇਰਾ ਸੀ ਸੈਂਕੜੇ ਮੱਝਾਂ ਘਰ ਦੇ ਵਿੱਚ ਨੇ ਪਿੰਡ ਦੇ ਚੌਧਰੀ ਕਹਿੰਦੇ ਖਾਨਦਾਨੀ ਚੌਧਰੀ ਨੇ ਪਰਲੇ ਲੱਗ ਗਈ ਪ੍ਰੀਤ ਜੁੜ ਗਈ ਬਾਣੀ ਲਿਖਦੀ ਹੈ ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ ਜਦ ਵੱਡੀ ਪ੍ਰੀਤ ਖਿੱਚ ਪਾਉਂਦੀ ਹੈ ਨਾ ਉਹ ਮੋਹਨ ਪਿਆਰਾ ਹੋਰ ਪਿਆਰਾ ਲੱਗਦਾ ਹੈ ਉਹ ਰੱਬ ਸੱਜਣ ਹਰ ਪਾਸੇ ਦਿਸਦਾ ਏ ਚੁੱਪ ਚਪੀਤੇ ਆਪਣੇ ਸੋਹਣੇ ਵਸਤਰ ਪਾਏ ਹੱਥ ਵਿੱਚ ਲਈ ਭੇਟਾ ਘਰ ਪਰਿਵਾਰ ਹਮੇਸ਼ਾ ਲਈ ਛੱਡ ਕੇ ਭਾਈ ਭਗੀਰਥ ਆਪਣੇ ਘਰ ਤੋਂ ਚੱਲਿਆ ਏ ਗ੍ਰਾਮ ਚੌਧਰਤਾ ਆਦ ਵਿਭੂਤੀ ਤਾਜ ਗਮਣਿਓ ਅਤ ਸ਼ੈ ਮਤ ਭੂਤੀ ਪਲਾਂ ਦੇ ਵਿੱਚ ਸਭ ਕੁਝ ਤਿਆਗ ਕੇ ਤੁਰ ਪਿਆ ਸਭ ਕੁਝ ਬੜੀ ਵੱਡੀ ਗੱਲ ਹੈ ਰੱਬ ਦੀ ਕਿਰਪਾ ਤੋਂ ਬਿਨਾਂ ਤਿਆਗ ਨਹੀਂ ਹੋ ਸਕਦਾ ਜੇ ਗੁਰੂ ਦੀ ਕਿਰਪਾ ਨਾ ਮੋਹ ਵੀ ਉਹੀ ਛੱਡ ਸਕਦਾ ਤਿਆਗ ਕੀ ਹੈ ਮੋਹ ਦਾ ਤਿਆਗ ਕਰ ਦਿਓ ਕਿਸੇ ਚੀਜ਼ ਦਾ ਲਾਲਚ ਨਹੀਂ ਹੋਏਗਾ ਕਿਸੇ ਚੀਜ਼ ਦੀ ਕਸ਼ਿਸ਼ ਕਿਸੇ ਵਸਤੂ ਦੀ ਖਿੱਚ ਤੁਹਾਨੂੰ ਡੁਲਾ ਨਹੀਂ ਸਕਦੀ ਤੁਹਾਡੇ ਸਾਹਮਣੇ ਨੁਕਸਾਨ ਹੋ ਗਿਆ ਕਹਿੰਦੇ ਫਿਰ ਕੀ ਦੁਨੀਆ ਦਾ ਹੁੰਦਾ ਤਾਂ ਕੀ ਹੋਇਆ ਭਾਈ ਭਗੀਰਥ ਨੇ ਮੋਹ ਦੀਆਂ ਤੰਦਾਂ ਤੋੜ ਦਿੱਤੀਆਂ ਸ਼ੁਕਰਾਨਾ ਉਸ ਦੇਵੀ ਦਾ ਕੀਤਾ ਜਿਹਨੇ ਰਾਤ ਸੁਪਨੇ ਦੇ ਵਿੱਚ ਰੱਬ ਦੇ ਬਾਰੇ ਕਹਿੰਦਾ ਵੀ ਤੈਨੂੰ ਉੱਥੋਂ ਫਿਰ ਉਹ ਵਿਚੋਲੀ ਹੋਈ ਨਾ ਜਿਹਨੇ ਮਿਲਾਇਆ ਚੁੱਪ ਚਪੀਤਾ ਚੱਲਿਆ ਪਿੰਡ ਦੇ ਲੋਕ ਮਿਲਦੇ ਕਿੱਥੇ ਚੱਲੇ ਹੋ ਕਹਿੰਦਾ ਬਸ ਇੱਥੇ ਹੀ ਦੱਸਿਆ ਨਹੀਂ ਅੰਦਰੋਂ ਕਿਸੇ ਸ਼ਾਂਤ ਹੈ ਨਾ ਪਰਿਵਾਰ ਨੂੰ ਦੱਸ ਕੇ ਚੱਲਿਆ ਪਿੰਡ ਦੀ ਚੌਧਰ ਸੀ ਹਮੇਸ਼ਾ ਨਹੀਂ ਛੱਡ ਦਿੰਦੀ ਆਪਣੇ ਪੁੱਤਰ ਨੂੰ ਸਾਰੀਆਂ ਜ਼ਿੰਮੇਵਾਰੀਆਂ ਦੇ ਗਿਆ ਕਹਿੰਦਾ ਪੁੱਤਰ ਮੈਂ ਕਿਤੇ ਭਗਤੀ ਕਰਨ ਚੱਲਿਆ ਤੂੰ ਘਰ ਪਰਿਵਾਰ ਦੀ ਜ਼ਿੰਮੇਵਾਰੀ ਸਾਂਭ ਪਿੰਡ ਦੀ ਚੌਧਰ ਦਾ ਸਾਂਭ ਅੱਜ ਤੋਂ ਚੌਧਰੀ ਤੂੰ ਚੁੱਪ ਚਪੀਤਾ ਨਿਕਲ ਗਿਆ ਪਿੰਡੋਂ ਬਾਹਰ ਆਏ ਤੁਰ ਕੇ ਚੱਲੇ ਸੁਲਤਾਨਪੁਰ ਲੋਧੀ ਦੇ ਰਾਹਾਂ ਨੂੰ ਪੈਦਲ ਤੁਰਿਆ ਜਾਂਦਾ ਏ ਰੋਕ ਰਹੇ ਨਾਰ ਰੁਕਤ ਨਾ ਕੈਸੇ ਪ੍ਰੇਮ ਪਰਵਾਹ ਜਦੋਂ ਇਹਦੀਆਂ ਅੱਖਾਂ ਦੇ ਵਿੱਚ ਹੰਝੂ ਇਹਦੇ ਕੁਝ ਮਿੱਤਰਾਂ ਦੋਸਤਾਂ ਨੇ ਵੇਖੇ ਭਾਈ ਭਗੀਰਥ ਦੇ ਕੁਝ ਮਿੱਤਰ ਸੀ ਜੋ ਮੰਦਰ ਵਿੱਚ ਬਹਿ ਕੇ ਪੂਜਾ ਕਰਦੇ ਸੀ ਸੰਤ ਸੰਗੀ ਸਨ ਕਹਿੰਦੇ ਕਿੱਥੇ ਚੱਲੇ ਅੱਖਾਂ ਦੇ ਹੰਝੂਆਂ ਨੇ ਕਹਿੰਦੇ ਜੋਸ਼ ਪਾਇਆ ਸੀ ਪਰਦਾ ਖੋਲਦਾ ਕਹਿੰਦਾ ਮੈਂ ਘਰ ਬਾਰ ਛੱਡ ਕੇ ਹਮੇਸ਼ਾ ਲਈ ਰੱਬ ਨੂੰ ਮਿਲਣ ਚੱਲਿਆ ਕਹਿੰਦੇ ਕਮਲਾ ਹੋ ਗਿਆ ਐਡਾ ਵੱਡਾ ਪਿੰਡ ਦਾ ਚੌਧਰੀ ਹੈ ਧਾਰਮਿਕ ਲੋਕ ਤੇਰੀ ਗੱਦੀ ਨੂੰ ਮੱਥੇ ਟੇਕਦੇ ਆ ਕਿਉਂਕਿ ਭਾਈ ਭਗੀਰਥ ਜਿੱਥੇ ਬਹਿੰਦਾ ਸੀ ਨਾ ਲੋਕ ਮੱਥੇ ਟੇਕਦੇ ਸੀ ਕਹਿੰਦੇ ਦੇਵੀ ਦਾ ਪੂਰਨ ਭਗਤ ਸਾਕਸ਼ਾਤ ਰੂਪ ਹੈ ਸੁੱਖਾਂ ਵਾਰ ਆਉਂਦੀਆਂ ਸੀ ਇਹਦੇ ਕੋਲ ਲੋਕਾਂ ਦੀ ਇਹ ਕਹਿੰਦਾ ਨਹੀਂ ਮੈਂ ਜਾਣਾ ਹੀ ਜਾਣਾ ਉਹਨਾਂ ਬੜਾ ਰੋਕਿਆ ਬੜਾ ਸਮਝਾਇਆ ਪਰ ਰੋ ਰਿਹਾ ਹੰਝੂ ਭਰੇ ਹੋਏ ਅੱਖਾਂ ਦੇ ਵਿੱਚ ਕਹਿੰਦਾ ਹੁਣ ਮੇਰੇ ਜਿਉਣ ਦਾ ਕੋਈ ਫਾਇਦਾ ਨਹੀਂ ਜਿਸ ਮਕਸਦ ਲਈ ਮੈਂ ਜਿਉਂਦਾ ਸੀ ਮੇਰਾ ਅੱਜ ਪੂਰਾ ਹੋ ਗਿਆ ਜਨਮ ਕਾਹਦੇ ਵਾਸਤੇ ਮਿਲਿਆ ਭਈ ਪ੍ਰਾਪਤ ਮਾਨੁਖ ਦੇ ਹੋਈਆ ਗੋਬਿੰਦ ਮਿਲਣ ਕੀ ਇਹੋ ਤੇਰੀ ਬਾਰੀ ਸੀ ਮਨੁੱਖਾ ਜਨਮ ਦੀ ਉਹਨੇ ਸਾਂਭ ਲਈ ਆਖਰਕਾਰ ਕਿਸੇ ਦੇ ਰੁਕਿਆ ਨਾ ਬੜੇ ਮਿੱਤਰਾਂ ਦੋਸਤਾਂ ਸਾਥੀਆਂ ਦੇ ਵਾਸਤੇ ਪਾਏ ਸੋਹਾਂ ਪਾਈਆਂ ਸਭ ਕੁਝ ਤੋੜ ਸਭ ਕੁਝ ਛੱਡ ਕੇ ਚਲੇ ਗਿਆ ਆਵਾਪੁਰ ਸੁਲਤਾਨ ਹੈ ਤੋਰਨ ਪ੍ਰੇਮ ਸੰਗ ਮਨ ਪ੍ਰੇਮ ਨਾਲ ਭਰਿਆ ਹੋਇਆ ਸੁਲਤਾਨਪੁਰ ਲੋਧੀ ਕੱਲਾ ਹੀ ਤੁਰਿਆ ਆਉਂਦਾ ਭੱਜ ਲੈਂਦਾ ਰਾਹ ਦੇ ਵਿੱਚ ਥੱਕ ਜਾਂਦਾ ਫੇਰ ਹੌਲੀ ਹੋ ਜਾਂਦਾ ਭੱਜਦਾ ਕਿਉਂ ਹੈ ਉਮਗ ਉਮਗ ਕੇ ਪੈਂਦਾ ਛੱਲਾਂ ਉੱਠਦੀਆਂ ਪਿਆਰ ਦੀਆਂ ਛੇਤੀ ਪਹੁੰਚ ਜਾਂਦਾ
छेती मिला जाके सज्जण प्यारे सतगुरु नूं, कहिंदे रोंदा जांदा है राह दे विच, बस एक दर्शन दी तांग है, मेरा मन लोचे गुरदर्शन। उस तांग नूं लैके तुरिया जांदा जांदा सुल्तानपुर लोधी पहुंचिया। इत्थे आके लोकां नूं पुछिया नानक जी कौन ने, सब कहिंदे मोदी खाने दे बैठे। बड़िया ने गया उत्थे ना जाई एवें, क्योंकि ये पहला देवी ने कहा सी तैनू भरमाउण वाले बहुत रहणगे, वेखी कहते दुनिया दे मगर लग अपने कर्म ना गवा लई। किसी की निंदा सुन के उन्होंने ओहो जा मन के अपने पुन ना नष्ट कर लई। किदा हुंदे पुन नष्ट? तुसी किसी बारे कदे चंगा माड़ा सोचिया नहीं, तुहाडे दिमाग च किसी ने भर दिता ये बंदा बुरा है, तुसी मन लिया। मनिया कदों? जद तुसी अपने शुभ गुण चंगे गुण नष्ट कर लए ना, बर्बाद कर लए, तो फिर वह बर्बादी का आलम थोड़े अंदर वसिया, तुसी चंगे नूं भी माड़ा समझ लग गए, एक पाप वस गया अंदर, वो पाप जी का कई जन्मां बाद भी लेखा देना पैंदा। अज भाई भगीरथ उन्हें सुन के अण सुनिया करता, बस एको ही तमन्ना है, एको मकसद है, मोदी खाने पहुंचा, उस हट ते पहुंचा जिथे रब आप बैठा है। जह अपना पर जाचक पीरा, दर्शन होत है होत अधीरा। जदों पहुंचदा पहुंचदा मोदी खाने हट ते पहुंचिया, दुकान ते वेखिया लोकां दीआं लाइनां कतारां लगीआं, कुछ मंगण वाले ने, कुछ भगती वाले, कुछ तपस्या वाले साधु ने। भाई भगीरथ चुप चपीता पिछे खड़ गया, कोई नहीं जानता इत्थे, पर एक असूल है भी जद मेरी वारी आऊ मैं ते दर्शन करने आ, मैं कड़ा दर्शन लेना है, भी लैके लंघदा होया कोई देखे ना देखे दर्शन करने समा दे जाईदा। चुप चपीता भाई भगीरथ पिछे खड़ा रहा, बारी की उम्मीद करता है। दुपहरा भी ढल गया, सृष्टि के मालिक गुरु नानक साहब महाराज इस कतार दे विच अगे बह के बंड रहे ने, नज़र भर के सतगुरां दूरों वेख लिया, वेखणगे उहनां जी दिलां दीआं जाणदे आ, दिल विच खिच है, जाणदे आ कौन आया सानूं मिलण वास्ते, कित्थों आया। भाई भगीरथ अखां सिलियां ने, हंजुआं नाल भरियां होईआं ने, मन विच इको तलब लगी है, पप चुक चुक वेखदा सतगुर किहड़े आ, क्योंकि भाई बाला जी बैठे आ, गुरु नानक साहब मर्द बैठे आ, रूप इको जी लगते आ, कोई पछाण नहीं है, पर जब नेड़े होया वेखिया एक मुखड़े ते नूर बहुत है, रंगत बखरी है, सोने नैन दसने, हस हस के बोलदे ने, पग पर धरे हो दंड समाना, व्याकल पातन जदों गुरु नानक साहब जी नूं दूरों वेख्या, तकड़ी चुक सतगुर जी बट्टियां नाल तोल रहे ने, किसे तो माया नहीं फड़दे, अंदर मन ने किया यही रब निरंकार नानक परमात्मा है। कहिंदे सहज सुभा सतगुर अपनी थां तों उठे आ कुछ चुकण वास्ते दुकान दे विच, भाई भगीरथ नेड़े आया, भज के सतगुरां दे चरणां नाल लिपट गया, जिवें सप लिपट गया, लम्मे पै के दंडवत दंडौत कीती है, सब बिरतांत लख कर जगनाथा, हाथ सोहायो माथे साथा। आप मालिक परमात्मा ने सारा बिरतांत दिल दा जानिया, गुरु नानक साहब महाराज ने बाहां तो फड़िया, पंत भगीरथ किहो जिहा समां होणा जदों रब ने सिर ध्यान रखिया, जदों उस परमात्मा परमेश्वर वाहिगुरु ने आप दया कीती होगी, नज़रसानी कीती होनी। भाई भगीरथ नूं बाहां तो फड़ के गुरु नानक साहब महाराज ने उठाया, सिर ते हाथ रखिया, कहिंदे उस वेले भाई भगीरथ बेसुध सन, शरीर करके खड़े आ बेसुध, पता नहीं मैं कौन आ, रो रहे आ, प्यार च भिजे हुए आ। बड़ी वार दुनिया कई वार अंदरों बेसुध हुंदी है, लोग अंदरों अपना आप नहीं जानते, सामने की हो रहा नहीं पता लगता, पर शरीरक तौर पर ठीक होते हैं। गुरु नानक साहब सच्चे पातशाह ने थापड़ा दिता है, जो थापड़ा दिता भाई भगीरथ सतगुरां के चरणों वाली देखी जाता है,
नेत्र भर के एक बार भी हुण सतगुरां नूं तकिया ना। कुजा पकर के बोहर बिठायो श्री मुख कोमल वाक अलायो। बड़े प्यार च भिजिया रोवे भुब्बा मारे भाई भगीरथ चरणा नूं डिगी जाए। आखिरकार मेरे पातशाह ने बांह तों फड़ के ना अपने कोल सिंघासन ते बिठा लिया। भाई भगीरथ रोवे मर्द के नीथे बैठा कितों आया भाई कि उस रब दे बोल सी। हुण भाई भगीरथ सतगुरां वल वेखदा है हैरान अश्चर्ज। नौजवान ने 33 साल की उम्र है, इस उम्र चे कोई किसी कुछ नहीं समझता होगा। इन्नी छोटी उम्र च कोई ब्रह्म ज्ञानी बन जाए लोग नहीं मानते। कद छो साडे वाले ही है, कोई सही गल है आ। हुण चलो सारी गल छोड़ो, मैं कथा कर दिया घट्टो घट 13-14 साल हो गए। अज भी लोग टिच समझते क्यों उम्र करके। जो मेरी चट्टी की दाड़ी आ गई ना बुढ़ा जहा हो गया, मैं कहना भज भज पैरों में डिगया करे पता नहीं की बाबा रखिया उम्र का भी रौला होंगे कई बार। भावे कथा आवे ना आवे दाड़ी होवे चट्टी बाबा जी बाबा जी। तो जे हो बंदा ना जवान ना जिडे मर्जी गुण लोग टिच समझते होंगे, जिडा मर्जी ग्रंथी बन जाए जिडा मर्जी सिंह साहब बन जाए। हूँ साढ़े अकाल तख्त जहेदार है उम्र छोटी है टिच समझते होंगे। तो पहला डुन बट्टा जहाँ बोलता नहीं होंगे सी, दाड़ी चिड़ी सी प्रभाव इन्ना सी डरे रहते देखी कहते सजाई गल प्रभाव होता ना उम्र का। हूँ गुरु नानक साहब सच्चे पातशाह रब ने परमेशर ने यही चीज़ा उन्हें दस के समझाइया ने क्योंकि उम्र बहुत छोटी है 33 साल की गाँधी उम्र की है। नौजवान सन भाई भगीरथ सतगुरां तो उम्र चे घटो घट 45-50 के नेड़े। तो गुरु साहब ने जो बांह फड़ के बिठाया शरीर चरना हट चल गई, कंब गया शरीर जो रब ने हाथ मारिया। पर कित ख्याल आंदा है भी गुरु नानक साहब यही ने ख्याल आ गया अंदर। पर उस देवी ने कहा सी शंका ना करी श्रद्धा रखी भरोसा रखी तो उन्हें अपना जकीन नहीं बुलाया। गुरु साहब ने बड़े मिठे बोल बोले जो बिठा लिया ना को दुखे केंद्र प्यार कितों आए भाई की लैने आया है। कौन मनोरथ कहते आवा चाहे सो देऊं कहो मन पावा। रब सबबी सतगुर जी हसदे हसदे कहते हो भाई भगीरथ की लैना आया है, अज जो मंगेगा तेनू देंगे दस चाहिदा की है। उस वेले देवी का बोल याद आ गया वो पूर्ण रब तेनू तेरा नाम लेके बुलाऊगा खुद नाम लैने। खेड़ वेखो हूँ जिन्हों नाम पता वो यही पता था ग्राम कि जिन्हों नाम का पता है भी तेरा नाम भाई भगीरथ उन्होंने यही पता है पिंड कि समझ आ रहे। हस के कहें की लैना है इतने दस तेरी की इच्छा है। जो रब कह दे मंग की मंगना है तो सुझदा होंगे कुछ। प्यार वाले से कहते सू प्यार चाहिए सानू तेरिया बहार नहीं चाहिए तेरे पदार्थ नहीं चाहिए सानू तू चाहिए। प्रेम की दशा भाई भगीरथ तो बोलिया नहीं गया। गुरु साहब ने दूजी बार थापड़ा दिता कहते प्यारिया जेड़ा तेरे मन का मनोरथ है वो रख तेरी तपस्या तेरी इबादत तो असी बड़े प्रसन्न हाँ। सुनत भगीरथ बोल्यो बानी सब जानत हो तुम गुण खानी। भाई भगीरथ उसे पलंगे तो उतर गए ना थले बह गए। मर्द ने तो बराबर बिठाया सी पर उन्हें समझ आ गई भी रब ने परमेश्वर प्यारे ने इन्ना माण सत्कार देंदे आ जी। भाई भगीरथ हेठां बह गए मर्द कहिंदे नहीं उपर आओ कहिंदे नहीं पातशाह थां वे लीते। गुरु साहब कहिंदे अज मंगो की मंग दे हो कित्थों आए हो कहिंदा मालिका सब कुछ जान दे सब कुछ ऐसा की है जो तुहानू पता ना होवे। तदब कहो बूजन अनुसारी रहो चाहते हो शरण तुम्हारी। पर पातशाह जे फिर भी आप जी ने हुक्म कीता ते मेरा फर्ज है हुक्म मनना ते तमाउना। मैं क्यों आया मैं तुहाडी शरण विच सदा लई रहण आया खुद सतनाम कुछ नहीं चाहिए। उन्हें की मंगिया मैनू धन दौलत दे दो ते पहले ही बड़ा कुछ है।
भाई भगीरथ ते लैन आया सी मुक्ति, मुक्ति किथे है? गुरु दे चरणां विच है, सतगुर दे प्रेम दे विच है, गुरु दी संगत विच है। सतगुर जी मेरे आउण दा मकसद, आउण दा प्रयोजन तुहाडी संगत विच रहना है। ग्राम मैल सी है मेरे तामा, करो उपासन काली नामा। सतगुर कहिंदे कौण है तू? फिर सवाल कीता गुरु साहब ने, हाथ जोड़ के कहिंदे महाराज मेरा पहला नगर सी मलसीह। मलसीना देखो किड्डी वड्डी गल कहती उन्हें, ये नहीं किया भी मैं चौधरी मेरा वो पिंड, कहते मेरा पहला नगर, मतलब सतगुर कह जन्म है गुरु बनाया, जन्म हो गया ना गुरु, गुरु नानक जी दर ते आ गए आ हुण ते, जे वो कहणगे मेरा वो पिंड है जी मैं फलाना, जे मैं बैठी फिर गुरु कहदे ले गया। अमृत छकण तो पहला सी जो मर्जी सी, जिस दिन अमृत छक लिया ना गुरु घर दे विच जन्म हो गया, आ फिर जातां गोतां दियां खत्म हो गईयां, ये लंघणा भुंगणा दियां उतर गईयां सारियां, हुण गुरु घर जमे आ, हुण सिंह ते कौर आ, इह तों वध के कुछ नहीं, इह जिद्दण गुरु की कृपा होणी उद्दण हो जाती। उन्हें पहले ही कहता, कहता महाराज पहला पिंड सी मलसियां, मतलब अज मेरा कोई पिंड नहीं है, मैं पहला सी देवी का उपासक, पहला सी जो हुण कहता महाराज मैं देवी का भगत, रब ने कहना जा फिर उठ, एक चीज सीखना, असी सिख बन के भी सिख नहीं बने, आखो सतनाम नहीं बने, जिहो जे गुरु घर आउण तो पहला सी उहे जी होणा, फर्क है कोई? अमृत छकण तो पहला जिहड़ी साडी बिरती सी उही अज है कोई फर्क? फर्क पैणा चाहीदा सी, चेंज आउणा चाहीदा सी। चेंज की है? गुरु की शरण में आके, सतगुर के दर ते आके, जे गुरु की संगत का रंग नहीं चढ़िया तो फिर फायदा की, लाभ की? देखो गुरु चरणा च आए आ, रंग चढ़िया गुरु नानक साहब के दर्शन करके, कहते महाराज पहला मैं काली का भगत सी, देवी का उपासक सी, जिंदगी के कई साल उन्होंने जपता रहा, पर वह बहुत चंगी सी, उन्हें मैनू मार्ग से दसिया पर मुक्त नहीं किया। कृपा कीन मुझ पर जग माए, समत दीन कै गाथ बुझाई। जदों सतगुरां ने पुछिया भी इत्थे किवें आया साडे कोल, कहिंदे महाराज मैनू उस जगत माता ने भेजिया, तुरता ने भेजिया, काली ने भेजिया। नैणा देवी कह लो 9 करोड़ रूप है, भाई ज्वाला जी कह लो, मनसा जी कह लो, जिहड़े मर्जी नां रख लो, उमा आखो, रमा आखो, गौरी आखो, जो मर्जी कहो, अलग अलग नाम ने पर शक्ति एक ही है। आखण लगे मैनू उन्हां भेजिया, मैं बड़ी बार उन्होंने कहा रब नाल मिला दे, कहते मैं आप मुक्त नहीं, तेन मुक्ति कितों दे दे, मैं रब के दर से आप नहीं गई, पर मैं पता मैं सिर्फ मंगल जानी हो। भगीरथ कहता फिर मैं बुला दे जी, को जाने हूँ प्यारे भगत नाल वचन किया जो मंगेगा देंगे, आखिरकार उन्होंने ड्रैस दे दें चल जा, फिर ये भी दस रहे मैं उन्होंने थोड़े को भेजे पातशाह, मैं आप जी के बारे पहला कुछ नहीं जानता सी, मैं आयो तुम सेवन चरना, नमो नमो पो अशरण शरणा। गरीब रवाद सतगुरु मेरी आप जी के चरणा च बारंबार वंदना, मैं ते तुहाडी शरण विच रहण आया, सेवा करन आया, आपा गवाउण आया, जिदन सिखी मिल गई आपा गवाया जाणा, उदन मैं गवाउणा, इह खत्म हो जाणा, मेरा की है इह मुक जाणा है। सिख की परिभाषा ही है, डेफिनेशन की है? सिख कहता मेरा कुछ भी नहीं मिला, सब कुछ उस रब का है, उस दाते का है, जिन्हें दिता है, जिन्हें खो लेना है, मैं कौन कुछ भी नहीं है। कबीर मेरा मुझ में किछ नहीं, जो किछ है सो तेरा। इस अवस्था ते सन भाई भगीरथ, कहते मालिका तेरी शरण में आया है, भावे रखो भावे मारो, भावे डोबो बेशक मारो। सुनी शरण में बिना मिसाला, परम प्रसिद्ध दीन दयाला। जो ने कह दिता मर्ज भावे डोब दियो, भावे तार दियो, भावे रख लो, भावे मार दो, ते गुरु का था शक तो नहीं लाई कि मैं मुक्त होना आया जी, मैनू फटाफट मुक्त करो, मैनू नहीं पता, ते मैं कड़ी है
वो कहिंदे भावे नरक विच सुट जा स्वर्ग विच सुट जिउंदा रख भावे मार ए तेरी रजाए मालक ते सिख रहिंदा ही बाणी च सिख रहिंदा ही रजा च वो सिख नहीं हो सकता जिहड़ा कदे गुरु दा भाणा ही ना मन्ने अपने भाणे जो चले भाई पिछड़ जो ना ਜਿਹੜਾ ਆਪਣੇ ਭਾਣੇ ਵਿੱਚ ਚੱਲਦਾ ਰੱਬ ਦੇ ਭਾਣੇ ਵਿੱਚ ਨਹੀਂ ਚੱਲਦਾ ਉਹ ਸਿੱਖ ਹੈ ਗੁਰੂ ਸਾਹਿਬ ਸਪਸ਼ਟ ਕਹਿੰਦੇ ਆ ਸੋ ਸਿੱਖ ਸਖਾ ਬੰਧਵ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ ਕਹਿੰਦੇ ਗੁਰੂ ਦੇ ਭਾਣੇ ਵਿੱਚ ਗੁਰੂ ਦੇ ਹੁਕਮ 'ਚ ਰਜਾ 'ਚ ਰਹੇਗਾ ਤਾਂ ਸਿੱਖਾਂ ਲਈ ਦਿਖਾਵਾ ਹੀ ਹੈ ਜਿਵੇਂ ਖੇਤਾਂ 'ਚ ਡਰਨਾ ਖੜਾ ਹੁੰਦਾ ਨਾ ਇੱਕ ਬੁੱਤ ਜਿਹਾ ਬਣਾ ਕੇ ਬੰਦੇ ਵਾਲੇ ਕੱਪੜੇ ਪਾਏ ਹੁੰਦੇ ਪੰਛੀ ਵੇਖ ਵੇਖ ਡਰੀ ਜਾਂਦੀ ਵੀ ਬੰਦਾ ਖੜੇ ਹੈ ਕਹਿੰਦੇ ਵਰਨਾ ਉਹੀ ਹੈ ਜੀ ਅੰਦਰ ਹੁਕਮ ਨਹੀਂ ਹੈ ਅੰਦਰ ਰਜਾ ਨਹੀਂ ਮੰਨਦਾ ਭਾਈ ਭਗੀਰਥ ਆਖਣ ਲੱਗੇ ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਇਹ ਸੰਗ ਪ੍ਰਾਪਤ ਹੋਇਆ ਮੈਨੂੰ ਜਿੱਥੇ ਮਰਜ਼ੀ ਸੁੱਟ ਦਿਓ ਮੈਂ ਇਹ ਨਹੀਂ ਆਖਾਂਗਾ ਮੈਨੂੰ ਨਰਕ 'ਚ ਰੱਖਦਾ ਤੇਰੀ ਰਜ਼ਾ ਸੀ ਨਾ ਦੁੱਖ ਦੇ ਭਾਵੇਂ ਸੁੱਖ ਦੇ ਜਦੋਂ ਇਹ ਬੇਨਤੀ ਮਰਜ ਨੇ ਸੁਣੀ ਗੁਰੂ ਸਾਹਿਬ ਪ੍ਰਸੰਨ ਹੋ ਗਏ ਬੜੇ ਪਿਆਰ 'ਚ ਆਖਣ ਲੱਗੇ ਕਹਿੰਦੇ ਤੇਰੇ 'ਤੇ ਕਿਰਪਾ ਹੋਈ ਆਖੋ ਸਤਨਾਮ ਕਿਰਪਾ ਗੁਰੂ ਵੀ ਦੇਖਦੇ ਆ ਵੀ ਜਿਹੜਾ ਮੇਰੇ ਕੋਲ ਰੋਜ਼ ਆਉਂਦਾ ਕਰਨ ਕੀ ਆਉਂਦਾ ਇਹ ਟਾਈਮ ਪਾਸ ਤਾਂ ਨਹੀਂ ਕਰਨ ਆਉਂਦਾ ਕੁਛ ਮੰਗਣ ਤਾਂ ਨਹੀਂ ਆਉਂਦਾ ਜੱਗ ਦੇ ਪਦਾਰਥ ਇਹ ਨਾਮ ਦਿਲੋਂ ਜਪਦਾ ਹੈ ਇਹ ਮੈਨੂੰ ਮਿਲਣ ਵਾਸਤੇ ਜਪਦਾ ਹੈ ਜਾਂ ਕਿਸੇ ਪਦਾਰਥ ਵਾਸਤੇ ਜਪਦਾ ਹੈ ਜੇ ਅਸੀਂ ਇਹ ਵੀ ਕਿਹਾ ਨਾ ਮਰਦ ਮੈਨੂੰ ਮੁਕਤ ਕਰ ਦਿਓ ਮੈਂ ਤੇ ਤਾਂ ਪਾਠ ਕਰਦਾ ਜੀ ਮੇਰਾ ਭਲਾ ਕਰਿਓ ਜੀ ਮੈਂ ਤੇ ਤਾਂ ਬੰਦਗੀ ਕਰਦਾ ਫਿਰ ਵੀ ਰੱਬ ਨੇੜੇ ਨਹੀਂ ਹੈ ਉਹਨੇ ਉਹੀ ਤੈਨੂੰ ਦੇ ਦੇਣਾ ਬਸ ਜੋ ਤੂੰ ਮੰਗਿਆ ਗੱਲ ਉਦਣ ਬਣਦੀ ਹੈ ਜਿੱਦਣ ਕਹਿਣਾ ਮਰਦ ਮੈਨੂੰ ਕੁਛ ਨਹੀਂ ਚਾਹੀਦਾ ਮੈਨੂੰ ਤੁਸੀਂ ਚਾਹੀਦੇ ਹੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੈਨੂੰ ਤੇਰੇ ਤੋਂ ਵਰਗੇ ਦਾ ਬਗੈਰ ਕੁਛ ਨਹੀਂ ਚਾਹੀਦਾ ਅਸੀਂ ਕਦੇ ਕਿਹਾ ਇਹ ਅਸੀਂ ਤਾਂ ਕਹਿੰਦੇ ਮਰਜ਼ਾ ਵੀ ਦੇ ਦਿਓ ਆਹ ਵੀ ਦੇ ਦਿਓ ਇੰਨੇ ਪਾਠ ਕਰ ਦਿਆਂਗੇ ਉਹ ਕਰ ਦਿਆਂਗੇ ਸ਼ਰਤਾਂ ਚੱਲਦੀਆਂ ਉੱਥੇ ਹੀ ਰੱਖ ਲੈਂਦਾ ਉਹ ਕਹਿੰਦਾ ਠੀਕ ਹੈ ਭਾਈ ਜਿੱਥੇ ਰਹਿਣਾ ਚਾਹੁੰਦਾ ਉੱਥੇ ਰਿਹਾ ਕਰ ਪਰ ਗੁਰੂ ਨੇ ਜਿਹਨੂੰ ਆਪਣਾ ਬਣਾ ਲਿਆ ਐਸਾ ਬਣਾਇਆ ਕਹਿੰਦੇ ਤੂੰ ਮੇਰਾ ਤੇ ਮੈਂ ਤੇਰਾ ਭਾਈ ਭਗੀਰਥ ਤੇ ਮਰਜ਼ ਪ੍ਰਸੰਨ ਹੋਏ ਸੱਚੇ ਪਾਤਸ਼ਾਹ ਕਹਿੰਦੇ ਅੱਜ ਜੋ ਮੰਗੇਗਾ ਪਹਿਲੀ ਮੁਲਾਕਾਤ ਤੈਨੂੰ ਉਹੀ ਬਖਸ਼ਾਂਗੇ ਜਗਤ ਸਭ ਹੈ ਪਰ ਪੰਚ ਦਿਖਾਇਓ ਬਹੋਰੋ ਆਪਣੀ ਸੇਵ ਲਗਾਇਓ ਸੱਚੇ ਪਾਤਸ਼ਾਹ ਨੇ ਸੀਸ ਤੇ ਹੱਥ ਰੱਖਿਆ ਮਰਜ਼ ਕਹਿੰਦੇ ਹੁਣ ਦੱਸ ਫਿਰ ਭਗੀਰਥਾ ਕੀ ਚਾਹੀਦਾ ਤੈਨੂੰ ਉੱਥੇ ਮੋਦੀ ਖਾਨੇ ਬੈਠੇ ਜਦੋਂ ਮਰਜ਼ ਦੇ ਹੱਥ ਰੱਖਣ ਤੋਂ ਬਾਅਦ ਅੱਖਾਂ ਖੋਲੀਆਂ ਨਾ ਪਤਾ ਕੀ ਕਹਿੰਦਾ ਕਹਿੰਦਾ ਮਾਲਕਾ ਇਹ ਸਾਰੀ ਦੁਨੀਆ ਇੱਕ ਪ੍ਰਪੰਚ ਇੱਕ ਪਖੰਡ ਇੱਕ ਦਿਖਾਵਾ ਹੈ ਸਾਰਾ ਜੱਗ ਹੀ ਝੂਠਾ ਹੈ ਆਖੋ ਸਤਨਾਮ ਸੱਚਾ ਕੁਛ ਵੀ ਇੱਥੇ ਦੇਖੋ ਜੀ ਸੌ ਗੱਲਾਂ ਦੀਆਂ ਗੱਲਾਂ ਇੱਕ ਚਾਹੀਦੀਆਂ ਮੰਗਾਂ ਕੀ ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ ਹਰ ਦੀਜੈ ਨਾਮ ਪਿਆਰੀ ਜੀਓ ਮੈਂ ਮੰਗਾਂ ਕੀ ਟਿਕ ਕੇ ਰਹਿਣ ਵਾਲਾ ਤੇ ਇਹ ਨਹੀਂ ਕੁਛ ਵਸਣ ਵਾਲਾ ਤੇ ਸਦਾ ਹੈ ਨਹੀਂ ਕਹਿੰਦੇ ਸਤਿਗੁਰੂ ਜੀ ਸਾਰਾ ਕੁਝ ਹੀ ਝੂਠਾ ਲੱਗਦਾ ਹੈ ਇਹ ਸੰਸਾਰ ਸੱਚਾ ਨਹੀਂ ਪਰਿਵਾਰ ਸੱਚਾ ਨਹੀਂ ਘਰ ਬਾਰ ਸੱਚੇ ਨਹੀਂ ਮਰਦ ਹੱਸ ਪਏ ਕਹਿੰਦੇ ਫਿਰ ਹੁਣ ਸੇਵਾ ਕਰਿਆ ਕਰ ਆਖੋ ਸਤਨਾਮ ਹੁਣ ਕਰ ਸੇਵਾ ਤੇ ਸੇਵਾ ਮੇਰੇ ਵਰਗਾ ਵੀ ਕਰਦਾ ਮੈਂ ਸੇਵਾ ਕਰ ਫਲਾਣੀ ਥਾਂ ਤੇ ਕਰਦਾ ਸਾਡਾ ਤੇ ਪਰਿਵਾਰ ਦੀ 25-30 ਸਾਲਾਂ ਤੋਂ ਸੇਵਾ ਕਰਦਾ ਸਾਡਾ ਤੇ ਮੈਂ ਕਿੱਥੇ ਭਲਾ ਹੋ ਕਿਹੜੇ ਗੁਰੂ ਦੀ ਸੇਵਾ ਕਰਦੀ ਇੰਨੀ ਹੋ ਗਈ ਚੱਕ ਕੇ ਸਿਰ ਤੇ ਪੰਡ ਭਾਰਦੀ ਨਹੀਂ ਭਾਈ ਹੁਣ ਮਰਦ ਨੇ ਆਖਿਆ ਕਹਿੰਦੇ ਸੇਵਾ ਕਰਿਆ ਕਰ ਕਦੋਂ ਕਿਹਾ ਜਦੋਂ ਉਹ ਕਹਿੰਦਾ ਮਰਦ ਸੰਸਾਰ 'ਚ ਕੁਛ ਸੱਚਾ ਹੈ ਹੀ ਇੱਕ ਅਵਸਥਾ ਪਹਿਲਾਂ ਤੇ ਮੋਹ ਛੱਡ ਕੇ ਆਇਆ ਸੀ ਭਾਵੁਕ ਹੋ ਕੇ ਵੀ ਮੈਂ ਰੱਬ ਵਾਲਾ ਤੇ ਰੱਬ ਮੇਰਾ ਅੱਜ ਰੱਬ ਕਹਿੰਦਾ ਤੂੰ ਮੰਗ ਕੀ ਮੰਗਣਾ ਕਹਿੰਦਾ ਕੁਛ ਵੀ ਨਹੀਂ ਮੰਗਣਾ ਕਿਉਂ ਨਹੀਂ ਮੰਗਣਾ ਉਹ ਵੀ ਮਰਦ ਨੇ ਵਿਖਾਤਾ ਕਹਿੰਦੇ ਸਾਰਾ ਕੁਝ ਝੂਠ ਹੈ ਇੱਕ ਖੇਡ ਆ ਰੱਬ ਦੀ ਬਣਾਈ ਹੋਈ ਸੰਸਾਰ ਸੱਚਾ ਨਹੀਂ ਰਹਿਤ ਪਇਓ ਦਰਸ਼ਨ ਨਿਤ ਕਰਹੀ ਚਰਨ ਪਖਾਰ ਹਰ ਕੇ ਔਰ ਧਰਹੀ ਹੁਣ ਭਾਈ ਭਗੀਰਥ ਜਿੱਥੇ ਭਾਈ ਬਾਲਾ ਜੀ ਰਹਿੰਦੇ ਨੇ ਨਾਲ ਹੀ ਰਹਿਣ ਲੱਗ ਗਏ ਇੱਕ ਚੌਧਰੀਆ ਪਿੰਡ ਦਾ ਅੱਜ ਕੱਲ੍ਹ ਤੇ ਟੁੱਟਿਆ ਜਾ ਸਰਪੰਚ ਜਿਹਨੂੰ ਕੋਈ ਪਿੰਡ 'ਚ ਨਹੀਂ ਜਾਣਦਾ ਉਹਨੂੰ ਵੀ ਗੱਡੀ 'ਤੇ ਲਿਖਾ ਕੇ ਦੱਸਣਾ ਪੈਂਦਾ ਸਾਬਕਾ ਸਰਪੰਚ ਵੀ ਭਾਈ ਮੈਂ ਵੀ ਗਰੰਟਾਂ ਗਰੁੰਟਾਂ ਖਾਧੀਆਂ ਮੈਂ ਵੀ ਰਿਹਾ ਕਦੇ ਝੂਠ ਪਰ ਅੱਜ ਦੱਸਣਾ ਪੈਂਦਾ ਕੋਈ ਉਹਨਾਂ ਸਮਿਆਂ ਦਾ ਚੌਧਰੀ ਜਿਹਨੇ ਇੱਕ ਵਾਰ ਵੀ ਇਹ ਨਹੀਂ ਵਿਖਾਇਆ ਵੀ ਮੈਂ ਇਹਨਾਂ ਨਾਲ ਰਹਿਣਾ ਮੋਦੀ ਖਾਨੇ ਸੋਇਆ ਕਰਨਾ ਜਿੱਥੇ ਰਾਸ਼ਨ ਪਿਆ ਸਮਾਨ ਪਿਆ ਭਗਤੀ ਸੀ ਅੰਦਰ ਨਿਮਰਤਾ ਸੀ ਉਹ ਤੇ ਇੰਨਾ ਪ੍ਰਸੰਨ ਆ ਵੀ ਗੁਰੂ ਦੇ ਚਰਨਾਂ 'ਚ ਰਹਿਣ ਦਾ ਵਕਤ ਮਿਲ ਗਿਆ ਮੈਨੂੰ ਹੋਰ ਚਾਹੀਦਾ ਕੀ ਹੈ
ਕਹਿੰਦੇ ਭਾਈ ਭਗੀਰਥ ਰੋਜ਼ ਉਹਨੇ ਇੱਕ ਸੇਵਾ ਮੰਗੀ ਸੀ ਮਾਰਗ ਤੋਂ, ਕਹਿੰਦੇ ਸਤਿਗੁਰੂ ਜੀ ਮੈਂ ਤੁਹਾਡੇ ਚਰਨ ਧੋਇਆ ਕਰਨੇ ਆ, ਚਰਨ ਘੁੱਟਿਆ ਕਰਨੇ ਆ, ਮੈਨੂੰ ਇਹ ਦੇ ਦਿਓ ਬਸ। ਮਾਰਗ ਮਨਾ ਕਰਦੇ ਸੀ, ਰੋਕਦੇ ਸੀ, ਪਰ ਉਹ ਪ੍ਰੇਮ ਦਾ ਪ੍ਰੇਮੀ ਇੰਨਾ ਹੈ, ਗੁਰੂ ਸਾਹਿਬ ਦੇ ਰੋਜ਼ ਚਰਨ ਧੋਇਆ ਕਰੇ, ਕੱਡੇ ਵੱਡੇ ਕੰਮ ਹੋਣੇ ਜੀ ਭਾਈ ਭਗੀਰਥ ਦੇ। ਜਿਹਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਧੋਣ ਦਾ, ਸੇਵਾ ਕਰਨ ਦਾ ਮੌਕਾ ਮਿਲਦਾ ਹੈ, ਉਹਨਾਂ ਸਮਿਆਂ 'ਚ ਤਾਂ ਸਿੱਧ ਲੋਚਦੇ ਸੀ ਕਿਤੇ ਚਰਨ ਧੋਣ ਮਿਲ ਜੇ, ਕਿਤੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਡੇ ਘਰ ਫੇਰੀ ਪਾ ਜਾਣ, ਚਰਨ ਪਾ ਜਾਣ। ਕਹਿੰਦੇ ਭਾਈ ਭਗੀਰਥ ਇੰਨੇ ਪਿਆਰ ਵਿੱਚ ਬਹਿ ਕੇ ਗੁਰੂ ਸਾਹਿਬ ਦੀ ਸੇਵਾ ਕਰਦੇ, ਕਈ ਮਹੀਨੇ ਇੱਥੇ ਬਤੀਤ ਹੋ ਗਏ। ਜਿਉਂ ਕਰਨਾ ਨਿਦ ਦੇਹ ਰਜਾਈ, ਤੈਸੇ ਕਰਹਿ ਸਦਾ ਮਨ ਭਾਈ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਵੇਂ ਹੀ ਸਤ ਵਚਨ, ਜੇ ਕੁਛ ਕਹਿ ਦੇਣ ਆਹ ਕਰਕੇ ਆ, ਠੀਕ ਹੈ ਜੀ, ਦੁਬਾਰਾ ਨਹੀਂ ਕਹਾਉਣਾ। ਮਰਦ ਇੱਕ ਕੰਮ ਚਾਰ ਵਾਰ ਵੀ ਕਹਿ ਦੇਣ ਤੇ ਚਾਰ ਵਾਰ ਜਾਣ, ਭਾਵੇਂ ਉਹ ਕੰਮ ਕੀਤਾ ਹੋਇਆ, ਸਫਾਈ ਨਹੀਂ ਦੇਣੀ ਅੱਗੋਂ ਵੀ ਮਰ ਜੇ ਤੇ ਤੁਸੀਂ ਕਿਹਾ ਸੀ ਮੈਂ ਘਰ ਆਇਆ ਜੀ, ਨਹੀਂ ਮਰਦ ਕਹਿੰਦੇ ਜਾ ਭਾਈ ਫਲਾਣੀ ਚੀਜ਼ ਲੈ ਗਏ। ਗੁਰੂ ਸਾਹਿਬ ਵੇਖਦੇ ਆ ਵੀ ਭਾਈ ਭਗੀਰਥ ਨੂੰ ਸੱਚਮੁੱਚ ਦੁਨੀਆਂ ਕੂਟ ਲੱਗਦੀ ਹੈ, ਕਿਤੇ ਗੱਲਾਂ ਨਾਲ ਤਾਂ ਨਹੀਂ ਕਹੀ ਜਾਂਦਾ, ਬੜੀ ਕਿਰਪਾ ਹੋ ਗਈ ਸਾਡੇ 'ਤੇ ਜੀ, ਬੜਾ ਆਨੰਦ ਵਧੀਆ ਪਿਆ ਆ ਸੰਸਾਰ 'ਚ ਸਾਡੇ 'ਤੇ, ਇੱਕ ਅੱਧਾ ਦਿਨ ਕਿਤੇ ਪਾਠ ਕਰਦੇ ਵਾਲੇ ਜਾਂ ਆਨੰਦ ਆ ਜਾਏ ਨਾ, ਭੱਡੀ ਪ੍ਰਚਾਰ ਸ਼ੁਰੂ ਕਰ ਦਈਦਾ ਰੌਲਾ ਪਾਉਣਾ, ਵਾਹ ਜੀ ਵਾਹ ਆਨੰਦ ਆ ਗਿਆ ਜੀ, ਕੀਰਤਨ ਸੁਣ ਕੇ ਆਨੰਦ ਆ ਗਿਆ, ਕਥਾ ਸੁਣ ਕੇ ਆਹ ਹੋ ਗਿਆ ਜੀ, ਉਹ ਹੋ ਗਿਆ, ਤੀਜੇ ਕੁ ਦਿਨ ਬਹਿੰਦਾ ਵੀ ਨਹੀਂ ਟੇਕ ਕੇ, ਕਹਿੰਦਾ ਯਾਰ ਹੁਣ ਗੁਰਦੁਆਰੇ ਜਾਣ ਨੂੰ ਜੀ ਕਰਦਾ। ਕਿਉਂ? ਰੌਲਾ ਪਾ ਪਾ ਕੇ ਆਪਣੀ ਭਗਤੀ ਅਤੇ ਆਪਣੇ ਪੁੰਨ ਖਰਾਬ ਕਰ ਲਏ, ਔਗਣਾ ਦਾ ਭਾਰ ਮਨ ਤੇ ਨਾ ਰੱਖ ਲਿਆ, ਹੁਣ ਬੈਠਿਆ ਨਹੀਂ ਜਾਂਦਾ। ਭਾਈ ਭਗੀਰਥ ਨੂੰ ਸਤਿਗੁਰ ਜਾਣ ਬੁੱਝ ਕੇ ਕੰਮ ਕਈ ਰੱਖਦੇ ਆ, ਆਹ ਬੋਰੀ ਛੱਡਿਆ ਫਲਾਣੇ ਦੀ, ਫਲਾਣੇ ਦੇ ਘਰ ਥੈਲਾ ਛੱਡਿਆ ਕਣਕ ਦਾ, ਆਹ ਆਟਾ ਛੱਡਿਆ, ਕਿਸੇ ਨੇ ਨਾਲ ਆਉਣਾ ਲੈਣ ਵਾਸਤੇ, ਬਜ਼ੁਰਗ ਹੈ ਮਰਜ਼, ਕਹਿੰਦੇ ਭਗੀਰਥ ਚੁੱਕ ਭਾਈ ਛੱਡਿਆ ਕਰੇ। ਕਹਿੰਦੀ ਚਾਕਰੀ ਕੀਤੀ, ਚਾਕਰੀ ਕਿਹੜੀ? ਜਿਹਦੇ ਪ੍ਰਥਾ ਹੈ ਸਤਿਗੁਰ ਕਹਿੰਦੇ, ਗੁਰਪੀਰਾਂ ਦੀ ਚਾਕਰੀ ਮਹਾਂ ਕਰਨੀ ਸੁਖਸਾਰ। ਕਹਿੰਦੇ ਗੁਰੂਆਂ ਪੀਰਾਂ ਰਹਿਬਰਾਂ ਦੀ ਚਾਕਰੀ ਬਹੁਤ ਔਖੀ ਹੈ, ਸੂਈ ਦੇ ਨੱਕੇ ਚ ਵੜਦੇ ਆ। ਭਾਈ ਭਗੀਰਥ ਨੇ ਇੱਕ ਦਿਨ ਵੀ ਨਹੀਂ ਕਿਹਾ ਮੈਂ ਚੌਧਰੀ ਇੰਨੇ ਬੰਦੇ ਮੇਰੇ ਏਡਾ ਕੰਮ ਕਰਦੇ ਤੇ ਮੈਂ ਇੱਥੇ ਪੂਰੀਆਂ ਚੱਕਾਂ ਮਾਇਆ ਕਰਾਂ, ਨਹੀਂ ਵੇਖ ਰਹੇ ਸੀ ਗੁਰੂ ਸਾਹਿਬ ਵੀ ਅੰਦਰੋਂ ਕਿੰਨਾ ਕੁ ਨੀਵਾਂ ਹੋ ਗਿਆ। ਕਹਿੰਦੇ ਜਿਉਂ ਜਿਉਂ ਮਰਜ ਹੁਕਮ ਲਾਉਂਦੇ ਤਿਉਂ ਤਿਉਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਵੀ ਮੈਨੂੰ ਸੇਵਾ ਦਾ ਮੌਕਾ ਪ੍ਰਾਪਤ ਹੁੰਦਾ ਏ। ਪ੍ਰਕਾਰ ਕਛ ਕਾਲਾ ਸ਼ਰਧਾ ਧਾਰਤ ਜਿਦੈ ਬਿਸਾਲਾ। ਜਿਉਂ ਜਿਉਂ ਸਤਿਗੁਰਾਂ ਦੀ ਸੇਵਾ ਕਰਿਆ ਕਰੇ, ਜਿਉਂ ਜਿਉਂ ਮਰਗ ਦਾ ਹੁਕਮ ਵਜਾਇਆ ਕਰੇ, ਕਵੀ ਕਹਿੰਦੇ ਤਿਉਂ ਤਿਉਂ ਪਿਆਰ ਹੋਰ ਵੱਧਦਾ ਜਾਵੇ, ਅੱਖਾਂ ਸਿਲੀਆਂ ਰਹਿੰਦੀਆਂ, ਹਰ ਵੇਲੇ ਅੱਖ 'ਚ ਗੁਰੂ ਸਾਹਿਬ ਨੂੰ ਤੱਕਦਾ ਰਹਿੰਦਾ, ਭੋਜਨ ਘੱਟ ਗਿਆ, ਪਾਣੀ ਘੱਟ ਗਿਆ, ਨੀਂਦ ਘੱਟ ਗਈ, ਹਰ ਵੇਲੇ ਗੁਰੂ ਨਾਨਕ ਸਾਹਿਬ ਦੇ ਧਿਆਨ ਦੇ ਵਿੱਚ ਅਤੇ ਸਤਿਗੁਰ ਵੀ ਉਹਨੂੰ ਧਿਆਨ 'ਚ ਰੱਖਦੇ ਆ। ਜਦੋਂ ਤੁਸੀਂ ਰੱਬ ਦੇ ਧਿਆਨ 'ਚ ਬਹਿਣ ਲੱਗ ਜਾਓਗੇ ਨਾ, ਰੱਬ ਤੁਹਾਡਾ ਧਿਆਨ ਰੱਖਣ ਲੱਗ ਜੂ। ਇਹੀ ਕਾਰਨ ਹੈ ਉਹਦੇ ਭਗਤਾਂ 'ਤੇ ਜਦ ਵੀ ਦੁੱਖ ਆਉਂਦਾ ਭੱਜਿਆ ਆਉਂਦਾ, ਕਿਉਂ? ਜੇ ਉਹ ਧਿਆਨ ਲਾਈ ਬੈਠਾ ਸੀ ਆਪਣੇ ਭਗਤ ਦਾ ਤਾਂ ਹੀ ਪਤਾ ਲੱਗਾ। ਇੱਕ ਮਾਂ ਆਪਣੇ ਬੱਚੇ ਦਾ ਧਿਆਨ ਰੱਖਦੀ, ਉਹਨੂੰ ਧਿਆਨ ਹੁੰਦਾ ਰੋਡ 'ਤੇ ਜਾਂਦੀ ਨੂੰ ਵੀ ਇਸ ਵੇਲੇ ਮੇਰਾ ਹੱਥ ਨਹੀਂ ਫੜਿਆ ਹੋਇਆ, ਕਿਤੇ ਗੱਡੀ ਦੇ ਥੱਲੇ ਨਾ ਸੀ ਟਿੱਕ ਨਾ ਜਾਏ, ਧਿਆਨ ਚੱਲ ਨਾ ਮੰਗੇ। ਉਹ ਜੋ ਮਰਜ਼ੀ ਕਰਦੀ, ਭਾਵੇਂ ਘਰੇ ਆਟਾ ਵੀ ਗੁੰਦੀ ਹੋਵੇ ਤਾਂ ਵੀ ਧਿਆਨ ਉਹਦਾ ਬੱਚੇ 'ਚ ਹੁੰਦਾ, ਕਿਤੇ ਡਿੱਗ ਨਾ ਜਾਏ ਬੈੱਡ ਤੋਂ, ਸੱਟ ਨਾ ਖਾ ਲਏ। ਰੱਬ ਪਿਆਰਾ ਆਪਣੇ ਭਗਤਾਂ ਨੂੰ ਕਿੱਦਾਂ ਧਿਆਨ 'ਚ ਰੱਖਦਾ, ਜਦ ਵੀ ਕੋਈ ਉਹਦੇ ਭਗਤਾਂ ਨੂੰ ਸਤਾਉਂਦਾ ਦੁੱਖ ਦਿੰਦਾ ਏ, ਫਾਟੇ ਆਣ ਖੜਦਾ ਆਖੋ ਸਤਨਾਮ, ਦੱਸਣਾ ਥੋੜ੍ਹੀ ਪੈਂਦਾ ਵੀ ਆ ਜਾ ਰੱਬਾ ਮੈਂ ਫਸ ਗਿਆ ਇੱਥੇ, ਹੁਣ ਪਹਿਲਾਂ ਹੀ ਬਹਿਣਾ ਹੁੰਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭਾਈ ਭਗੀਰਥ ਨੂੰ ਪਰਖਦੇ ਵੀ ਆ, ਪਿਆਰ ਵੀ ਕਰਦੇ ਆ, ਝਿੜਕ ਵੀ ਦਿੰਦੇ ਆ, ਝਿੜਕ ਕੇ ਵੇਖਦੇ ਆ ਵੀ ਕਿਤੇ ਹੋਮੇ ਤਾਂ ਨਹੀਂ ਮਾੜੀ ਮੋਟੀ ਹੈ, ਰਣਗਲੀ ਤਾਂ ਨਹੀਂ ਹੈ, ਜਿਹਦੇ ਅੰਦਰ ਮਾੜਾ ਮੋਟਾ ਹੋਮੇ ਦਾ ਕੰਡਾ ਹੋਊਗਾ ਨਾ, ਉਹ ਕੋਈ ਨਹੀਂ ਕਹੂੰਗਾ ਕਿਸੇ ਤੋਂ, ਸਿੱਧਾ ਕਹਿੰਦਾ ਤਾਂ ਮੈਂ ਚੌਧਰੀ ਆ ਜੀ, ਮੈਂ ਕੀ ਕਰਨਾ ਇੱਥੇ, ਵੇਖ ਲਿਆ ਕੁਛ ਨਹੀਂ ਤੁਹਾਡੇ ਕੋਲ ਬੋਲ ਪੈਂਦਾ। ਪਰ ਭਾਈ ਭਗੀਰਥ ਕਹਿੰਦੇ ਜਿਉਂ ਜਿਉਂ ਗੁਰੂ ਸਾਹਿਬ ਡਾਂਟਦੇ ਆ, ਜੇ ਗੁਰ ਝਿੜਕੇ ਤਾਂ ਮਿੱਠਾ ਲੱਗਿਆ, ਜੇ ਬਖਸ਼ੇ ਤਾਂ ਗੁਰ ਵਡਿਆਈ। ਸਤਿਗੁਰਾਂ ਦੀਆਂ ਝਿੜਕਾਂ ਵੀ ਮਿੱਠੀਆਂ ਲੱਗਦੀਆਂ ਨੇ, ਪਿਆਰ 'ਚ ਭਿੱਜਿਆ ਹੋਇਆ, ਹਰ ਵੇਲੇ ਨਾਨਕ ਨਾਨਕ ਜਪਦਾ ਏ। ਗਮਣਿਓ ਨਿਜ ਪੁਰਤੇ ਮਰਦਾਨਾ, ਆਇਓ ਗੁਰ ਟਿਗ ਪੁਰ ਸੁਲਤਾਨਾ। ਇੱਧਰ ਸਤਿਗੁਰੂ ਜੀ ਪਰਖ ਪਰਖ ਕੇ ਵੇਖਦੇ, ਕਸਵੱਟੀਆਂ ਲਾ ਕੇ ਭਾਈ ਭਗੀਰਥ 'ਤੇ ਵੇਖਦੇ ਵੀ ਭੱਜੂਗਾ ਕਿ ਨਹੀਂ, ਕਿਤੇ ਕੱਚ ਪੱਕ ਰਹਿ ਨਾ ਜਾਏ।
ਕਹਿੰਦੇ ਉਧਰ ਰਾਏ ਭੋਏ ਦੀ ਤਲਵੰਡੀ ਤੇ ਭਾਈ ਮਰਦਾਨਾ ਬਹੁਤ ਦੁਖੀ ਹੈ, ਬੜੀ ਚਿੰਤਾ ਚ ਹੈ, ਕਿਉਂਕਿ ਉਹਦੀ ਮੁਲਾਕਾਤ ਗੁਰੂ ਸਾਹਿਬ ਨਾਲ ਵਿਆਹ ਵੇਲੇ ਹੋਈ ਸੀ। ਉਹ ਤੋਂ ਬਾਅਦ ਭਾਈ ਮਰਦਾਨਾ ਜੀ ਇੱਥੇ ਨਹੀਂ ਆਏ, ਮਹਾਰਾਜ ਨੇ ਕੀਰਤਨ ਦੀ ਦਾਤ ਵੀ ਦੇ ਦਿੱਤੀ ਸੀ। ਸੋਚਦੇ ਕਹਿੰਦੇ ਮੈਂ ਕੀਰਤਨ ਕੀ ਕਰਾਂ, ਭਾਈ ਮਰਦਾਨਾ ਬੜੇ ਰੰਗਲੇ ਸੁਭਾਅ ਦੇ, ਇੱਕ ਬ੍ਰਹਮ ਗਿਆਨੀ ਸਿੱਖ ਨੇ, ਵੀ ਮੇਰੀਆਂ ਘਰ ਦੀਆਂ ਜ਼ਰੂਰਤਾਂ ਤੇ ਪੂਰੀਆਂ ਨਹੀਂ ਹੁੰਦੀਆਂ, ਮੈਨੂੰ ਕਹਿੰਦੇ ਤੈਨੂੰ ਕੀਰਤਨ ਦਿੱਤਾ। ਘਰ ਵਾਲੀ ਆਖਣ ਲੱਗੀ ਭਾਈ ਮਰਦਾਨੇ ਬੱਚੇ ਵੱਡੇ ਹੋ ਗਏ, ਬੱਚਿਆਂ ਦਾ ਵਿਆਹ ਰੱਖਿਆ ਗਿਆ, ਜਿਨ੍ਹਾਂ ਦੇ ਘਰ ਤੂੰ ਮਾੜੀ ਮੋਟੀ ਸੇਵਾ ਕਰਦਾ ਸੀ ਅੱਗੇ ਤੈਨੂੰ ਮਾਇਆ ਦਿੰਦੇ ਸੀ, ਹੁਣ ਤੇ ਤੂੰ ਕਹਿੰਦਾ ਮੈਨੂੰ ਕੀਰਤਨ ਦੇ ਤਾ, ਕੀਤਾ ਕਦੇ ਹੈ ਨਹੀਂ, ਆਉਂਦਾ ਤੈਨੂੰ ਨਹੀਂ, ਤੂੰ ਤੇ ਹੁਣ ਖਰਚੇ ਤੋਂ ਵੀ ਗਿਆ ਆਖੋ ਸਤਨਾਮ। ਭਾਈ ਮਰਦਾਨੇ ਨੂੰ ਚਿੰਤਾ ਪੈ ਗਈ, ਫਿਕਰਮੰਦ ਹੈ, ਪਤਨੀ ਨੂੰ ਕਹਿੰਦਾ ਚਿੰਤਾ ਨਾ ਕਰ, ਕਹਿੰਦਾ ਮੈਂ ਚੱਲਿਆ ਮਹਾਰਾਜ ਕੋਲ, ਮੈਨੂੰ ਖਾਲੀ ਨਹੀਂ ਮੋੜਦੇ ਉਹ, ਹੁਣ ਕੀ ਆਇਆ ਲੈਣ ਦੀ, ਮੰਗਣ ਆਇਆ ਪੈਸੇ, ਮਿੱਤਰ ਹੈ ਜਨਮ ਪਿਆਰਾ ਮਿੱਤਰ ਹੈ ਗੁਰੂ ਸਾਹਿਬ ਦਾ, ਤੇ ਮਹਾਰਾਜ ਪਰਖਦੇ ਵੀ ਸੀ ਬੜੀ ਵਾਰ ਭਾਈ ਮਰਦਾਨਾ ਜੀ, ਪਹਿਲਾਂ ਤਾਂ ਹੀ ਕਿਹਾ ਸੀ ਇੱਕ ਤੇ ਦਾਤ ਦੇ ਦੀ ਕੀਰਤਨ ਦੀ, ਦੂਜਾ ਕਿਹਾ ਸੀ ਵੀ ਕਿਸੇ ਦੇ ਘਰੋਂ ਮੰਗਣਾ ਨੀ, ਕਿਤੇ ਮੰਗਣ ਨੀ ਜਾਣਾ, ਤੇ ਆਪ ਗੁਰੂ ਸਾਹਿਬ ਨੇ ਖਰਚਾ ਦਿੱਤਾ ਕੋਈ ਨੀ, ਵੀ ਵੇਖਦੇ ਹਾਂ ਕਿੰਨੀ ਦੇਰ ਕੱਟਦਾ ਹੈ, ਕਦ ਤੱਕ ਦੁੱਖ ਲੱਗਦਾ ਹੈ, ਹੁਣ ਘਰੇ ਵਿਆਹ ਆ ਗਿਆ ਬੱਚਿਆਂ ਦਾ ਜੀ। ਭਾਈ ਮਰਦਾਨਾ ਜੀ ਨੂੰ ਬੜੀ ਚਿੰਤਾ ਹੋ ਗਈ ਵੀ ਬੱਚੇ ਬੱਚੀ ਵਿਆਹੁਣ ਵਾਲੇ ਆ, ਪੈਸਾ ਕੋਈ ਨਹੀਂ, ਗੁਰੂ ਸਾਹਿਬ ਕਹਿੰਦੇ ਤੂੰ ਸਾਡੀ ਪਰਿਵਾਰ ਦਾ ਡੂਮ ਹੈ ਭਾਈ, ਕਿਤੇ ਮੰਗਣ ਨਹੀਂ ਜਾਣਾ। ਆਖਿਰਕਾਰ ਫੈਸਲਾ ਕੀਤਾ, ਇੱਕ ਚਿੱਠੀ ਕੀ ਲਿਖਾ ਲਿਆ ਵੀ ਸਮਾਨ ਵਿਆਹ 'ਚ ਕੀ ਚਾਹੀਦਾ, ਲਿਆ ਕੇ ਗੁਰੂ ਸਾਹਿਬ ਕੋਲ ਰੱਖਣ ਦੀ ਮਹਾਰਾਜ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲਿਆ ਕੇ ਦਿਓ, ਮੈਂ ਤੇ ਸੇਵਕ ਹਾਂ ਤੁਹਾਡਾ। ਭਾਈ ਮਰਦਾਨਾ ਖੁਸ਼ੀ ਖੁਸ਼ੀ ਸੁਲਤਾਨਪੁਰ ਲੋਧੀ ਨੂੰ ਰਾਏ ਭੋਏ ਦੀ ਤਲਵੰਡੀ ਤੋਂ ਚਲੇ ਆਏ, ਬੰਧਨ ਕਰ ਉਚਰਿਓ ਕਲਿਆਣਾ, ਬੈਸ ਗਇਓ ਉਨ ਭਾਗ ਮਹਾਨਾ। ਅੱਜ ਭੀੜ ਲੱਗੀ ਹੋਈ ਸੀ ਮੋਦੀਖਾਨੇ ਦੇ ਵਿੱਚ, ਸੰਗਤਾਂ ਬਹੁਤ ਦੂਰ ਤੱਕ ਖੜੀਆਂ, ਕੋਈ ਪਦਾਰਥ ਲੈਣ ਵਾਲਾ, ਕੋਈ ਕਿਰਪਾ ਦਾ ਪਾਤਰ, ਭਾਈ ਮਰਦਾਨਾ ਦੀ ਲਾਈਨ 'ਚ ਲੱਗੀ, ਮਿੱਤਰ ਹੈ ਜੀ, ਫਿਰ ਸਿੱਧਾ ਆਇਆ ਆ ਕੇ ਧੰਨ ਗੁਰੂ ਨਾਨਕ ਸਤ ਕਰਦਾ ਮੱਥਾ ਟੇਕਿਆ। ਮਰਦ ਕਹਿੰਦੇ ਮਰਦਾਨਿਆਂ ਤੂੰ, ਕਹਿੰਦੇ ਹਾਂਜੀ ਮਰਦ, ਚਿੱਤ ਕਰ ਆਇਆ ਮੈਂ, ਕਿਹਾ ਦਰਸ਼ਨ ਕਰ ਆਇਆ, ਹੱਸਦੇ ਗੁਰੂ ਸਾਹਿਬ ਅੰਦਰ ਜਾ ਕੇ ਪਤਾ ਵੀ ਦਰਸ਼ਨ ਕਰਨ ਆਇਆ, ਦਰਸ਼ਨ ਦੇਣ ਆਇਆ ਆਖੋ ਸਤਨਾਮ, ਦਰਸ਼ਨ ਦੇਣ ਕੌਣ ਆਊਗਾ ਜਿਹੜਾ ਆਖੂਗਾ ਜੀ ਕੋਈ ਚੀਜ਼ ਚਾਹੀਦੀ ਹੈ, ਤੈਨੂੰ ਕੁਛ। ਮਰਦ ਕਹਿੰਦੇ ਸੁੱਖ ਸੰਦ ਪੁੱਛਦੇ, ਕਹਿੰਦਾ ਬਾਬਾ ਕੀ ਪੁੱਛਦਾ ਸੁੱਖ ਸੰਦ, ਹੁਣ ਤੇ ਕਰ ਰੋਟੀ ਪੱਗ ਦੀ ਨਹੀਂ, ਤਲਵੰਡੀ ਕੇ ਕੁਸ਼ਲ ਸੰਦੇਸੇ ਦੇਤ ਭਇਓ ਬੂਜੇ ਗੁਰ ਜੈਸੇ। ਗੁਰੂ ਨਾਨਕ ਸਾਹਿਬ ਮਰਦ ਕਹਿੰਦੇ ਕੋਈ ਨੀ ਚਿੰਤਾ ਨਾ ਕਰ, ਇਹ ਦੱਸ ਰਾਏ ਬੁਲਾਰ ਸਾਹਿਬ ਕਿਵੇਂ, ਬਾਪੂ ਜੀ ਕਿਵੇਂ ਨੇ, ਮਾਤਾ ਜੀ ਕਿਵੇਂ ਨੇ, ਬਾਕੀ ਤਾਏ ਚਾਚੇ ਜੋ ਆਂਢੀ ਗੁਆਂਢੀ ਹੋਰ ਜੋ ਵੀ ਸੀ ਪੰਡਿਤ ਹਰਦਿਆਲ ਸਾਰਿਆਂ ਬਾਰੇ ਪੁੱਛਿਆ। ਭਾਈ ਮਰਦਾਨਾ ਕਹਿੰਦੇ ਮਰਦ ਸਾਰੀ ਸੁੱਖ ਸਾਂਦ ਹੈ, ਬਸ ਮੇਰਾ ਖਿਆਲ ਰੱਖੋ ਆਖੋ ਸਤਨਾਮ, ਸਾਰੇ ਖੁਸ਼ ਨੇ। ਮਰਦ ਬੜੇ ਰੰਗਲੇ ਸੁਭਾਅ ਦੇ ਆ, ਮੁਸਕਰਾਉਂਦੇ ਆ ਬੜਾ ਅੰਦਰੋਂ ਅੰਦਰ, ਕਹਿੰਦੇ ਮਰਦਾਨੇ ਆ ਭਾਈ ਤੂੰ ਅੱਜ ਕਿਉਂ ਖਿਧਿਆ ਜਾ ਪਿਆ ਹੈ, ਤੂੰ ਕਿਉਂ ਦੁਖੀ ਹੋਇਆ ਪਿਆ, ਕਹਿੰਦਾ ਮਰਦ ਗਰੀਬਾਂ ਦਾ ਕੌਣ ਹੁੰਦਾ, ਕੋਈ ਨਹੀਂ ਸਾਡਾ, ਮੈਂ ਤੇ ਤੇਰੇ ਦਰ ਤੋਂ ਮੰਗਣੇ ਆਉਂਦਾ, ਤੇਰੇ ਤੋਂ ਉਮੀਦਾਂ ਨੇ, ਆਪਣਾ ਪਰਯੋਜਨ ਬਹੁਰ ਸੁਣਾਇਓ, ਜਾ ਕੇ ਹਿਤ ਚਲ ਕਰ ਪੁਰਿਆਇਓ। ਥੋੜੀ ਦੇਰ ਬਾਅਦ ਹੱਸ ਕੇ ਮਜ਼ਾਕ ਵਿੱਚ ਗੁਰੂ ਸਾਹਿਬ ਕਹਿੰਦੇ ਮਰਦਾਨੇ ਛੱਡ ਸਾਰੀਆਂ ਗੱਲਾਂ, ਤੂੰ ਇਹ ਦੱਸ ਵੀ ਤੂੰ ਕਿਉਂ ਆਇਆ, ਤੇਰਾ ਮਕਸਦ ਕੀ ਆ ਉਹਨਾਂ ਦਾ, ਕਿਉਂਕਿ ਜਦੋਂ ਕੋਈ ਬੰਦਾ ਮਕਸਦ ਲੈ ਕੇ ਜਾਂਦਾ ਨਾ ਕੋਈ ਵੀ ਹੋਵੇ, ਉਹਨੂੰ ਕੋਈ ਆਲੇ ਦੁਆਲੇ ਦੀ ਗੱਲ ਪੁੱਛੋ ਤਾਂ ਧਿਆਨ ਹੀ ਨਹੀਂ ਹੁੰਦਾ, ਉੱਥੇ ਧਿਆਨ ਬਹੁਤ ਜੋ ਕਰਨ ਆਇਆ। ਹੁਣ ਭਾਈ ਮਰਦਾਨਾ ਜੀ ਨਾਲ ਗੁਰੂ ਸਾਹਿਬ ਜਿਹੜੀ ਵੀ ਗੱਲ ਕਰਦੇ ਆ ਉਹ ਗੱਲਾਂ 'ਚ ਗੈਰ ਹਾਜ਼ਰ ਹੁੰਦਾ, ਕਿਉਂਕਿ ਅੰਦਰ 'ਤੇ ਚਿੰਤਾ ਲੱਗੀ ਹੋਈ ਹੈ ਵੀ ਘਰੇ ਵਿਆਹ ਰੱਖਿਆ ਹੋਇਆ, ਕੌਡੀ ਵੀ ਕੋਲੇ ਨਹੀਂ, ਮਾਇਆ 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 ਪਦਾਰਥ ਪਦਾਰਥ ਅੰਦਰੋਂ ਚਿੰਤਾ, ਅੰਤਰਗਾਮੀ ਪ੍ਰੀਤਮ ਪੁੱਛਦੇ ਆ ਮਰਦਾਨਿਆ ਦੱਸ ਇੱਥੇ ਕੀ ਲੈਣ ਆਇਆ ਏ। ਸੁਣ ਜਜਮਾਨ ਬਚਨ ਤੁਮ ਭਾਖਾ, ਤਜੋ ਅਪਰ ਜਾਚਨਾ ਅਬਲਖਾ। ਸਤਿਗੁਰਾਂ ਦੇ ਕੋਲ ਬਹਿ ਕੇ ਕਹਿੰਦਾ ਪਲਬੀਤੀ ਬੈਠੇ, ਬਹੁਤ ਪਿਆਰ ਕਰਦੇ ਸੀ ਮਰਦ ਭਾਈ ਮਰਦਾਨਾ ਜੀ, ਭਾਈ ਮਰਦਾਨਾ ਵੀ ਗੁਰੂ ਨਾਨਕ ਦਾ ਹੀ ਰੂਪ ਹੈ, ਕੋਈ ਫਰਕ ਨਹੀਂ ਉਹਨਾਂ 'ਚ, ਇਹਦੇ ਖੇਡਾਂ ਨਹੀਂ ਉਹਨਾਂ ਦੀਆਂ ਵਰਤਾਈਆਂ ਹੋਈਆਂ, ਸਤਿਗੁਰਾਂ ਦੇ ਕੋਲੇ ਹੋ ਕੇ ਨਾ ਹਮਦਰਦੀ ਜੀ ਕਰਕੇ ਕਹਿੰਦਾ ਹੈ ਮਾਲਕ ਜਜਮਾਨ ਹੋ ਤੁਸੀਂ ਹੋਏ, ਸ਼ਾਇਦ ਤੁਹਾਨੂੰ ਚੇਤਾ ਹੋਵੇ ਤੁਸੀਂ ਵਿਆਹ 'ਚ ਆਖਿਆ ਸੀ ਮਰਦਾਨਿਆ ਭੁੱਖਾ ਭਾਵੇਂ ਮਰਜ਼ੀ ਪਰ ਮੰਗਣ ਨਾ ਜਾਏ। ਮਰਦ ਕਹਿੰਦੇ ਹਾਂ ਗਿਆ ਸੀ, ਕਹਿੰਦੇ ਵੇਖ ਲਾ ਫਿਰ ਮਾਲਕਾ
मेरे घर जिन्नी मर्जी बिपता पई, जिन्नी मर्जी भीड़ पई, मैं मजाल किसी के दर से मंगिया हो गया, मैं ते तुहाडे बापू जी को मंगन नहीं गया। खोसा दे नाम शाबाश मरदानिया भाई, बड़ा बड़ा चेहरा कढ़े, कदे मरासी रह सकते हैं जी मंगन तो बिना, कदे जिदा खुसरे होते नचण वाले अड्डी रह सकती नचे बिना ताली बिना सुभावक होता ना। तो भाई मरदाना मरासिया की कुल के मरासी मरनी मर जाण के जड्डा मर्जी कलाकार बन जाए मरासी, अज के कलाकार साके पंजाब मरासी के भावे दस दस लाख अखाड़े का लै लो फिर भी ना मंगल हो गई हटते हैं कहते ना कहते सौ सौ भी मंग जाते हैं लोग हूँ। भाई मरदाना जी मरासिया की कुल चो पैदा हुए आ रिकॉर्ड करता पैदा कहते मंगे नहीं मतलब कहते वाह मरदानिया परिवार ने दे तो भाई धन है तू जिन्हें किसे दर तो जाके कुछ नहीं मंगिया। शादी मांगो मैंने को तुमरो वचन चितारत सो। सतगुरां नूं सुनावे भाई मरदाना जिवें मित्र मित्र नूं सुणाउंदा है कहिंदा महाराज मैं तुहाडा वचन मन्निया, इहदा भाव की है जी लभणा पैणा भावे है वी तुहाडा वचन मन के मैं की खटिया मैनूं ते घाटा ही पिया। सतनाम कोई दसना चाहुंदा है ਵੀ ਮਹਾਰਾਜ ਮੈਂ ਤੁਹਾਡੇ ਕੋਲ ਚੱਲ ਕੇ ਅੱਕ ਕੇ ਦੁਖੀ ਹੋ ਕੇ ਆਇਆ ਜਦੋਂ ਮੈਨੂੰ ਕਿਸੇ ਨੇ ਖੈਰ ਹੀ ਨਹੀਂ ਪਾਈ ਵੀ ਬਚਨ ਮੈਂ ਤੁਹਾਡਾ ਮੰਨ ਲਿਆ ਰੋਟੀ ਪੱਕਦੀ ਨਹੀਂ ਕਰੇ ਮਿੱਤਰ ਉਹ ਮਿੱਤਰ ਕਾਹਦਾ ਜਿਹਦੇ ਕੋਲ ਦੁੱਖਾਂ ਦੇ ਪਰਦੇ ਰੱਖੇ ਜਾ ਮਿੱਤਰ ਤੇ ਉਹ ਹੈ ਜਿਹੜਾ ਕਹਿੰਦਾ ਮੈਨੂੰ ਪਤਾ ਹੈ ਤੂੰ ਕੀ ਕਰਨਾ ਹੈ ਤੇਰੇ ਅੰਦਰ ਕੀ ਚੱਲਦਾ ਹੈ ਤੂੰ ਦੁਖੀ ਕਦੋਂ ਹੈ ਤੂੰ ਸੁਖੀ ਕਿਵੇਂ ਹੈ ਮਿੱਤਰ ਮਿੱਤਰ ਲਈ ਜਾਨ ਵਾਰਦਾ ਹੁੰਦਾ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਜੀ ਦੇ ਬੜੇ ਪ੍ਰਿਆ ਮਿੱਤਰ ਨੇ ਬਹੁਤ ਪਿਆਰੇ ਕਰੀਬੀ ਮਿੱਤਰ ਮਰਦ ਜਾਣ ਕੇ ਛੇੜ ਰਹੇ ਹੱਸਦੇ ਆ ਮਜ਼ਾਕ ਕਰਦੇ ਕਹਿੰਦੇ ਮਰਦਾਨੇ ਫਿਰ ਐਡੀ ਦੂਰ ਕੀ ਲੈਣ ਆ ਗਿਆ ਕਹਿੰਦਾ ਮਾਲਕ ਜੀ ਤੁਹਾਡੇ ਤੋਂ ਨਹੀਂ ਮੰਗੂਦੇ ਕਿਤੋਂ ਮੰਗੂ ਤੁਸੀਂ ਜਜਮਾਨ ਹੋ ਮੇਰੇ ਮਾਲਕ ਹੋ ਮੇਰੇ ਨਾਲੇ ਲੋਕਾਂ ਦੇ ਘਰਾਂ ਤੋਂ ਮੰਗਣ ਤੋਂ ਰੋਕਤਾ ਨਾਲੇ ਆਪ ਨਹੀਂ ਪੁੱਛਦੇ ਹੋਰ ਚਲਤ ਨਿੱਕੀ ਗੁਜਰਾਨਾ ਦੁਨੀਆ ਵਿਆਹਨ ਖਰਚ ਮਹਾਨਾ ਥੋੜੀ ਦੇਰ ਬਾਅਦ ਸੱਚੇ ਪਾਤਸ਼ਾਹ ਵਿਆਹ ਕੱਸ ਕੇ ਕਹਿੰਦੇ ਫਿਰ ਕਹਿੰਦੇ ਗੁਜ਼ਾਰਾ ਤੇ ਵਧੀਆ ਚੱਲਦਾ ਹੋਣਾ ਤੇ ਭਾਈ ਮਰਦਾਨੀ ਕਹਿੰਦਾ ਗੁਜ਼ਾਰਾ ਕਹਿੰਦਾ ਚੱਲਣਾ ਪਾਤਸ਼ਾਹ ਮੇਰੇ ਘਰ ਰੋਟੀ ਨਹੀਂ ਪੱਕਦੀ ਅੱਗੋਂ ਮੇਰੀ ਧੀ ਦਾ ਵਿਆਹ ਹੋ ਗਿਆ ਵਿਆਹ ਨਿਸ਼ਚਿਤ ਕੀਤਾ ਸੀ ਉਹ ਤੋਂ ਬਾਅਦ ਤੁਸੀਂ ਮੈਨੂੰ ਮੰਗਣ ਤੋਂ ਹਟਾਤਾ ਸਤਨਾਮ ਜੀ ਮੈਂ ਮੰਗਦਾ ਹੁੰਦਾ ਲੋਕੀ ਦਿੰਦੇ ਨਾ ਮੈਨੂੰ ਕੁਛ ਜਦ ਮੈਂ ਲੋਕਾਂ ਦੇ ਘਰਾਂ 'ਚ ਜਾਣਾ ਸੀ ਵਧਾਈ ਮੰਗਣੀ ਸੀ ਲੋਕਾਂ ਨੇ ਮੇਰੀ ਧੀ ਵਾਸਤੇ ਵੀ ਮੈਨੂੰ ਕੱਪੜੇ ਪਦਾਰਥ ਮਾਇਆ ਦੇਣੀ ਸੀ ਵੀ ਚਲੋ ਇਹਦੇ ਘਰ ਵੀ ਸ਼ਗਨ ਹੈ ਕਮਾਲ ਕਰਤੀ ਮਨ ਤੁਸੀਂ ਇੱਧਰ ਧੀ ਦਾ ਵਿਆਹ ਆ ਗਿਆ ਤੁਸੀਂ ਕਹਿੰਦੇ ਮਰਦਾਨੇ ਸਾਡੇ ਤੋਂ ਬਿਨਾਂ ਮੰਗਣੀ ਕਿਤੇ ਨਹੀਂ ਬਸ ਮੈਂ ਫਿਰ ਆਹ ਦੇਖੋ ਲਿਸਟ ਲੈ ਕੇ ਆਇਆ ਜੀ ਹੁਣ ਦਓ ਐਡਾ ਪਰਚਾ ਚੱਕੀ ਮੇਰੇ ਵਿਆਹ ਦਾ ਭਾਈ ਮਰਦਾਨਾ ਕਹਿੰਦਾ ਮਹਾਰਾਜ ਧੀ ਦਾ ਵਿਆਹ ਆ ਗਿਆ ਘਰ ਬਰਾਤ ਢੁਕਣੀ ਹੈ ਰੋਟੀ ਦੇ ਦਾਲੇ ਪਏ ਨੇ ਤਾਂ ਕੀ ਸ਼ਕਤ ਨਾ ਸਦਨ ਹਮਾਰੇ ਯਾ ਹਿਤ ਆਇਓ ਨਿਕਟ ਤੁਮਾਰੇ ਹੱਸਦਾ ਹੱਸਦਾ ਗੱਲਾਂ ਕਹਿੰਦਾ ਕਹਿੰਦਾ ਭਾਈ ਮਰਦਾਨਾ ਭਾਵੁਕ ਹੋ ਗਿਆ ਕਹਿੰਦਾ ਪਾਤਸ਼ਾਹ ਕਿਉਂ ਆਇਆ ਮੈਨੂੰ ਪਤਾ ਮੈਂ ਕਿਸੇ ਨੂੰ ਰੋਟੀ ਨਹੀਂ ਖਵਾ ਸਕਦਾ ਫਿਰ ਧੀ ਦਾ ਵਿਆਹ ਕਿਵੇਂ ਕਰ ਦੂੰਗਾ ਉਹਨਾਂ ਸਮਿਆਂ 'ਚ ਦਾਜ ਦੀ ਪ੍ਰਥਾ ਬੜੀ ਹੁੰਦੀ ਸੀ ਜੀ ਦਾਜ ਤੋਂ ਬਿਨਾਂ ਵਿਆਹ ਨਹੀਂ ਸੀ ਹੁੰਦੇ ਕਹਿੰਦਾ ਸਤਿਗੁਰੂ ਆਸਰਾ ਤੱਕ ਕੇ ਆਇਆ ਜੇ ਤੇਰੀ ਕਿਰਪਾ ਹੋ ਗਈ ਨਾ ਮੈਂ ਧੀ ਨੂੰ ਕਰੋ ਤੋਰ ਸਕਦਾ ਸਤਨਾਮ ਇਹ ਸ਼ਬਦ ਸੁਣੇ ਮਰਦ ਭਾਵੁਕ ਹੋ ਗਏ ਕਹਿੰਦੇ ਮਰਦਾਨਿਆਂ ਕੀ ਗੱਲਾਂ ਕਰਦੇ ਕਿਉਂ ਬੋਲਦਾ ਪਰਚੀ ਫੜ ਲਈ ਸੱਚੇ ਪਾਤਸ਼ਾਹ ਬੜਾ ਪਿਆਰ ਦਿੱਤਾ ਕਹਿੰਦੇ ਨਾ ਮਰਦਾਨਿਆਂ ਰੋਣ ਵਾਲਾ ਨਹੀਂ ਹੈ ਹਸਾਉਣ ਵਾਲੇ ਰੋਏਗਾ ਕਿਉਂ ਥਾਪੜਾ ਦੇ ਕੇ ਕਹਿੰਦੇ ਇਹ ਵੀ ਤੇ ਨਿਰੰਕਾਰ ਨਹੀਂ ਕਰਨਾ ਸਤਨਾਮ ਸਤ ਕਰਤਾ ਨਹੀਂ ਕਰਨੇ ਭਾਈ ਮਰਦਾਨਾ ਮਰਦ ਦੇ ਚਰਨ ਫੜ ਕੇ ਕਹਿੰਦਾ ਮਰਦ ਕਿਰਪਾ ਲਾਜ ਰੱਖ ਇੱਜ਼ਤ ਪੱਤ ਰੱਖ ਲਓ ਜੀ ਬਰਾਤ ਆ ਗਈ ਘਰੇ ਕੁਛ ਨਾ ਹੋਇਆ ਸਤਿਗੁਰ ਕਹਿੰਦੇ ਮਰਦਾਨਿਆਂ ਬੇਨਤੀ ਨਹੀਂ ਕਰਨੀ ਮਿੱਤਰ ਮਿੱਤਰਾਂ ਅੱਗੇ ਕਦੇ ਹੱਥ ਨਹੀਂ ਜੋੜਦੇ ਮਿੱਤਰ ਮਿੱਤਰਾਂ ਕੇ ਕਦੇ ਤਰਲੇ ਨਹੀਂ ਕਰਦੇ ਸਮਝੋ ਜਿੱਥੇ ਤੁਹਾਨੂੰ ਤਰਲਾ ਕਰਨਾ ਪੈ ਜੇ ਮਿਹਨਤ ਕਰਨੀ ਪੈ ਜੇ ਉਹ ਬੰਦਾ ਤੁਹਾਡੇ ਲਈ ਆਮ ਹੀ ਹੈ ਕੁਛ ਨਹੀਂ ਹੁੰਦਾ ਤੁਹਾਡਾ ਗੁਰੂ ਸਾਹਿਬ ਹੱਥ ਫੜ ਕੇ ਕਹਿੰਦੇ ਮਰਦਾਨੇ ਹੱਥ ਨਹੀਂ ਜੋੜਦੇ ਤੇਰਾ ਰਿਸ਼ਤਾ ਮੇਰਾ ਰਿਸ਼ਤਾ ਹੈ ਤੇਰਾ ਘਰ ਮੇਰਾ ਘਰ ਹੈ ਤੇਰਾ ਫਰਜ਼ ਮਾਨਕ ਦਾ ਫਰਜ਼ ਖੁਸਾ ਦਾ ਨਾਮ ਕੋਲ ਬੈਠਾ
क्यों चिंता करते हैं? चिंता त्यो करे जी कारज साजे, संतां के कारज आप खड़ के आप गुरु नानक से समा समाप्त है। जिवें जिवें जो कुछ होना है बड़ी आनंदमई कथा आने वाले दिनों के आरंभ हो रही है। सतगुरां की कृपा नाल आपां इसे तरह आनंद माणते रहना है। वाहिगुरु वाहे।